खेला नानक निरपा निरंकार वे सिद्धा खेला।
की बेला पियो पहल खंड तार हो जन्म सुहेला पियो पहल खंड तार हो जन्म सुहेला घोल के पलाया बाजा वाले ने पांच पांच छिटे मारे शीस अते नेत्रां च फेर बाटा मूंह नूं लगाया बाजा वाले ने फतेह नूं बुलाउण मौके वाहिगुरु दा जाप हुंदा ती वरी वाहिगुरु कहाया बाजा वाले ने। आओ सारी संगत फतेह बुलाइए फतेह बुलाउण मौके महसूस करियो कि अपना सिर पंज प्यारे साहिबाना दे चरणां विच दशमेश पिता गुरु गोबिंद सिंह महाराज दे चरणां विच झुकण लगा है। इको बार कहण ते सारी संगत गज वज के फतेह बुलाओ ते आखो जी वाहिगुरु जी का खालसा वाहिगुरु जी की फतेह। सब तो पहला कोट कोट धन्यवाद साहिब सतगुरु गुरु ग्रंथ साहिब महाराज का
जिन्हां ने मनुखा जन्म दे के अपने दर दे ढाडी होण दा मान बख्शिया है। धन्नवाद सतगुरु की प्यारी संगत का, जिन्हां ने दासरां नूं छोटी उम्र तो लैके हुण तक अथाह सारा माण सत्कार सन्मान दे के नवाजिया है। गुरु अते गुरु की संगत दा तहे दिलों धन्नवाद करदा होया खालसा पंथ दे साधना दिवस की आप सारी संगत नूं मैं अपने ढाडी जत्थे वल्लों बहुत बहुत बधाई आखदा हां। बहुत बहुत बधाइयां, बहुत बहुत मुबारकां। अकाल पुरख कृपा करन कि जिहड़ियां भावनावां नूं मुख रखदे होया आपां गुरु शरण विच पहुंचे हैं, वो सारिया भावनावां दशमेश पिता गुरु गोबिंद सिंह महाराज कृपा करन साडियां तुहाडियां सभनां दीआं गुरमत मुताबक पूरियां होवन। यह गुरु चरणों में अरदास बेनती करदा है। बड़ा उत्साह है, प्रबंधक साहबाना दे कोल पता लगा कि पहली बार विसाखी नूं इस कदर मनाउण दा जतन किया गया। तमाम संगतां दे मन अंदर बड़ा चा चढ़िया। असीं कल शामी आए, इंडिया तो चल के आए हैं आप जी दे दर्शन दीदार करन वास्ते। सतगुरु दाता कृपा करन साडी तुहाडी गुरमत दी साझ गुरदेव दाता जी इसे तरह बनाई रखन। इतिहास का पन्ना कहन लगा अपने वड्डियां दी कहानी, मैं आप जी दी अपने वड्डियां दी कहानियां आप बह के सरवण करनी है। सियाणे लोकी दे ने जिहड़े बंदे अपने गुरुआं दीआं गल्लां ध्यान दे के सुन लग जाण उन्हां दीआं अपणीआं गल्लां बड़ियां दमदार हो जांदीआं, उन्हां दीआं अपणीआं गल्लां बड़ियां असरदायक हो जांदीआं। मैं नाल बैठे सिंघां नाल गल कर रहा सां कि इह भावें सारे पंजाबी भैण भरा ने पर जदों आपस में गलबात करते ने इंग्लिश में बोलते ने भी आपां कीर्तन करना अपनी समझ इन्हां नूं आएगी कि नहीं आएगी, ये पंजाबी समझते भी है कि नहीं भी समझते। तकरीबन जिहड़े पंजाबी भरावां ने भी स्टेज दे उत्ते लैक्चर किया है वह सारे अंग्रेजी विच ही बोले। हुण मैनूं पता नहीं कि तुहाडी साडी जिहड़ी बोली दी सांझ उह किस कदर बननी है। मैं गुरु साहिबानां दी बात आप जी दी सेवा दे विच पाउण लग्गा है। तीसरे पातशाह गुरु अमरदास महाराज दे इक भावना वाला सिख होया, उहदा नाम सी भाई पारो जुलका। डल्ले पिंड दा रहण वाला सी, डल्ला पिंड लोहियां दे लागे पैंदा पंजाब दी धरती दे उत्ते। डल्ले पिंड तो घोड़ी ते बह के जांदा गोइंदवाल साहब, सारा दिन संगत दे जूठे भांडे मांजदा है ते जदों सवेरे गुरु चरणां विच आंदा है बस हाथ जोड़ के मत्था टेकन टाइम इन्नी गल कहिंदा दाता बड़ी कृपा कीती अपने दर्शन बख्शे आ, ते शाम नूं जदों वापस मुड़दा है ते इन्ना ही शब्द कहिंदा महाराज बड़ी कृपा कीती आ, सेवा दा मौका दित्ता है, होर कुछ नहीं मंगदा। ते तीजे पातशाह कहिण लगे, कहिंदे भाई पारो सारी दुनिया दाता मंगदी है, कोई दुध मंगदा, कोई पुत मंगदा, कोई दौलत मंगदा, कोई शौहरत मंगदा, कोई माण बड़ियाई इज्जत मंगदा, पर तू कदे भी कुछ मंगया नहीं, तू भी कुछ मंग लै तेरी सेवा बड़ी जमा हो गई। वह कहिण लगा जी तुहाडा दित्ता सारा कुछ है। गुरु जी कहिंदे नहीं तेनों कुछ मंगना पैना। भाई पारो कहिंदा जी जरूर मंगना पैना। सतगुरु कहिंदे हाँ। वह हथ बन के कहिंदा दाता फिर कृपा करो ऐतवार तक सोचण दा टाइम दे दो, मैं ऐतवार नूं सोच के दसांगा मंगना की है। ਕੁਰਬਾਨ ਜਾਈਏ ਇੱਦਾਂ ਦੇ ਸਿੱਖ ਨੇ ਸਾਡੇ ਧਰਮ ਦੇ ਇਤਿਹਾਸ ਅੰਦਰ। ਆਪਾਂ ਤਾਂ ਘਰੋਂ ਬਾਅਦ ਤੁਰਦੇ ਹਾਂ, ਪਹਿਲਾਂ ਲਿਸਟ ਬਣਾਉਂਦੇ ਮੈਂ ਮੰਗਣਾ ਕੀ ਹੈ। ਐਤਵਾਰ ਦਾ ਦਿਨ ਆਇਆ, ਸਤਿਗੁਰੂ ਕਹਿੰਦੇ ਭਾਈ ਪਾਰੋ ਸੁੱਜਿਆ ਕੁਛ? ਕਹਿੰਦਾ ਹਾਂ ਦਾਤਾ ਤੁਹਾਡੀ ਕਿਰਪਾ ਹੋ ਗਈ ਹੈ, ਇੱਕ ਫੁਰਨਾ ਫੁਰ ਗਿਆ, ਇੱਕ ਮੰਗ ਮੰਗਣੀ ਆ। ਗੁਰੂ ਜੀ ਕਹਿੰਦੇ ਬੋਲ। ਝੋਲੀ ਅੱਡ ਕੇ ਖਲੋ ਕੇ ਕਹਿੰਦਾ ਪਾਤਸ਼ਾਹ ਕੁੱਲ ਦੁਨੀਆ ਦੇ ਵਿੱਚ ਜਿੰਨੇ ਬਾਣੀ ਪੜਨ ਵਾਲੇ ਗੁਰਸਿੱਖ ਹੈ ਵੀਰ ਭੈਣਾਂ ਨੇ, ਕਿਰਪਾ ਕਰਕੇ ਉਹਨਾਂ ਸਾਰੀਆਂ ਸੰਗਤਾਂ ਨੂੰ ਇਕੱਠੀਆਂ ਕਰਕੇ ਇੱਕ ਵੱਡਾ ਮੇਲਾ ਲਾ ਕੇ ਮੈਨੂੰ ਬਾਣੀ ਪੜ੍ਹਨ ਵਾਲੀ ਸੰਗਤ ਦੇ ਦਰਸ਼ਨ ਕਰਵਾ ਦਿਓ, ਬਸ ਆਹ ਮੇਰੀ ਮੰਗ ਹੈ। ਤੀਸਰੇ ਪਾਤਸ਼ਾਹ ਕਹਿੰਦੇ ਪਰੋ ਕਿਆ ਮੰਗਿਆ? ਇਹੋ ਮੰਗਿਆ ਵੀ ਸੰਗਤ ਬਹੁਤੀ ਆਵੇ ਅਤੇ ਭਾਂਡੇ ਤੁਹਾਨੂੰ ਜ਼ਿਆਦਾ ਮਿਲ ਜਾਣ। ਉਹ ਕਹਿੰਦਾ ਪਾਤਸ਼ਾਹ ਹੋਰ ਕੋਈ ਬਚਨ ਨਾ ਕਰਿਓ, ਇਹ ਮਸਾਂ ਹੀ ਮੰਗ ਸੁਝੀ ਆ, ਇਹ ਕਿਰਪਾ ਕਰਕੇ ਪੂਰੀ ਕਰੋ। ਗੁਰੂ ਅਮਰਦਾਸ ਜੀ ਨੇ ਕੁੱਲ ਦੁਨੀਆ ਵਿੱਚ ਚਿੱਠੀਆਂ ਪਾਈਆਂ ਵੀ ਜਿੰਨੇ ਬਾਣੀ ਪੜ੍ਹਨ ਵਾਲੇ ਸਿੱਖ ਨੇ, ਬਾਣੀ ਪੜ੍ਹਨ ਵਾਲੀਆਂ ਮਾਈਆਂ ਨੇ, ਉਹ ਗੋਇੰਦਵਾਲ ਸਾਹਿਬ ਦੀ ਧਰਤੀ 'ਤੇ 1552 ਈਸਵੀ ਵਿੱਚ ਵਿਸਾਖ ਮਹੀਨੇ ਦੀ ਪਹਿਲੀ ਤਰੀਕ ਨੂੰ ਆਉਣ। ਤਮਾਮ ਸੰਗਤਾਂ ਆਈਆਂ, ਮੇਲਾ ਲੱਗਾ ਵਿਸਾਖੀ ਦਾ, ਅੱਜ ਆਪਾਂ ਵਿਸਾਖੀ ਦੇ ਮੌਕੇ 'ਤੇ ਜੁੜੇ ਹਨ। ਵਿਸਾਖ ਮਹੀਨੇ ਦੀ ਪਹਿਲੀ ਤਰੀਕ 1552 ਈਸਵੀ ਨੂੰ ਪਹਿਲੀ ਵਾਰ ਮੇਲਾ ਲੱਗਾ ਅਤੇ ਅਕਾਲ ਪੁਰਖ ਦੀ ਬੜੀ ਕਿਰਪਾ ਹੋ ਗਈ। ਭਾਈ ਪਾਰੋ ਨੂੰ ਸਤਿਗੁਰੂ ਅਗਲੇ ਦਿਨ ਪੁੱਛਦੇ ਹੈ, ਕਹਿੰਦੇ ਪਾਰੋ ਖੁਸ਼ ਹੈ? ਕਹਿੰਦਾ ਜੀ ਖੁਸ਼ ਤਾਂ ਬੜਾ ਪਰ ਇੱਕ ਮੰਗ ਹੋਰ ਫੁਰ ਗਈ। ਗੁਰੂ ਜੀ ਕਹਿੰਦੇ ਮੰਗ। ਉਹ ਕਹਿਣ ਲੱਗਾ ਦਾਤਾ ਇਹ ਜਿਹੜਾ ਮੇਲਾ ਲਾਇਆ ਬਹੁਤ ਸੋਹਣਾ ਲਾਇਆ ਅਤੇ ਕਿਰਪਾ ਕਰੋ ਹੁਣ ਇਹ ਮੇਲਾ ਆਏ ਸਾਲ ਲਈ ਪੱਕਾ ਕਰ ਦਿਓ, ਬਸ ਆਹ ਮੇਰੀ ਮੰਗ ਹੈ। ਲਓ ਜੀ 1552 ਤੋਂ ਵਿਸਾਖੀ ਦਾ ਮੇਲਾ ਸ਼ੁਰੂ ਹੋਇਆ। ਉਸ ਤੋਂ ਬਾਅਦ ਲਗਾਤਾਰ ਆਏ ਸਾਲ ਆਪਾਂ ਇਹ ਵਿਸਾਖੀ ਦਾ ਪੁਰਬ ਮਨਾਉਂਦੇ ਹਾਂ, ਭਾਈ ਪਾਰੋ ਨੂੰ ਆਪਾਂ ਚੇਤੇ ਕਰਦੇ ਹਾਂ। 1554 ਈਸਵੀ ਵਿੱਚ ਵਿਸਾਖੀ ਵਾਲੇ ਦਿਨ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ 84 ਪੌੜੀਆਂ ਵਾਲੀ ਬੋਲੀ ਦਾ ਕੰਨ ਟੁੱਟਿਆ। ਇਹ ਵੀ ਵਿਸਾਖੀ ਬੜੀ ਇਤਿਹਾਸਿਕ ਹੈ। ਉਸ ਤੋਂ ਬਾਅਦ ਵਿੱਚ 1673 ਈਸਵੀ ਵਿੱਚ 10ਵੇਂ ਪਾਤਸ਼ਾਹ ਦੀ ਕੁੜਮਾਈ ਹੋਈ,
ਉਹ ਵੀ ਵਿਸਾਖੀ ਵਾਲੇ ਦਿਨ ਹੋਈ। ਲਾਹੌਰ ਦੇ ਸਿੱਖ ਭਾਈ ਹਰਜਸ ਰਾਏ ਹੁਣਾਂ ਨੇ ਆਪਣੀ ਧੀ ਰਾਣੀ ਬੀਬੀ ਜੀਤੋ ਦਾ ਸਗਨ ਸਾਹਿਬਜ਼ਾਦਾ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਰਾਏ ਜੀ ਦੀ ਝੋਲੀ ਵਿੱਚ ਪਾਇਆ। ਵਕਤ ਆਪਣੀ ਤੁਰੇ ਤੁਰਦਾ ਗਿਆ। 1699 ਆਈ ਜਿਹੜੀ ਵਿਸਾਖੀ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ। 1699 ਦੀ ਵਿਸਾਖੀ ਦੇ ਮੌਕੇ ਦਸ਼ਮੇਸ਼ ਪਿਤਾ ਨੇ ਫਿਰ ਚਿੱਠੀਆਂ ਲਿਖੀਆਂ ਕਿ ਭਾਈ ਆਨੰਦਪੁਰ ਸਾਹਿਬ ਇਸ ਵਾਰ ਵੱਡਾ ਮੇਲਾ ਲੱਗਣਾ, ਤਮਾਮ ਗੁਰਸਿੱਖ ਆਪਣੇ ਨਾਲ ਹੋਰ ਸੰਗਤਾਂ ਨੂੰ ਲੈ ਕੇ ਆਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਪਹੁੰਚੋ, ਮਾਖੋਵਾਲ ਦੀ ਪਵਿੱਤਰ ਧਰਤੀ। 80,000 ਦਾ ਇਕੱਠ ਇਹ ਸਰਕਾਰੀ ਰਿਪੋਰਟਾਂ ਲਿਖਦੀਆਂ ਨੇ, ਇਹ ਕੋਈ ਕਿਸੇ ਸਿੱਖ ਇਤਿਹਾਸਕਾਰ ਨੇ ਇਹ ਗਿਣਤੀ ਨਹੀਂ ਲਿਖੀ, ਇਹ ਸਰਕਾਰ ਦੀ ਰਿਪੋਰਟ ਹੈ। ਤੇ ਯਾਦ ਰੱਖਿਓ, ਸਰਕਾਰ ਹਮੇਸ਼ਾ ਘਟਾ ਕੇ ਲਿਖਦੀ ਹੁੰਦੀ ਹੈ। ਜਿੰਨਾ ਵੱਡਾ ਇਕੱਠ ਹੋਇਆ ਹੋਵੇ ਨਾ, ਉਹਦੇ ਵਿੱਚੋਂ ਸਤ ਸੰਗਤ ਉਹਨਾਂ ਨੇ ਘਟਾ ਕੇ ਹੀ ਦੱਸਣਾ ਹੁੰਦਾ ਹੈ। ਪਰ ਆਪਾਂ 80,000 ਦਾ ਇਕੱਠ ਹੀ ਮੰਨ ਲਈਏ, ਇਹ ਸਰਕਾਰ ਨੇ 80,000 ਦਾ ਲਿਖਿਆ। ਵੈਸੇ ਤਾਂ 1,00,000 ਤੋਂ ਵਧੇਰੇ ਹੋਵੇਗਾ। ਲਓ ਜੀ, 1,60,000 ਅੱਖਾਂ ਦਸ਼ਮੇਸ਼ ਪਿਤਾ ਜੀ ਦੇ ਦਰਸ਼ਨ ਕਰਨ ਵਾਸਤੇ ਆਈਆਂ। ਕੱਲ ਦੇ ਤੰਬੂ ਦੇ ਅੰਦਰ ਕਲਗੀਧਰ ਦਾਤਾ ਜੀ ਬੜੇ ਹੋਏ ਨੇ, ਦੂਰੇ ਪਰਦਿਆਂ ਵਾਲਾ ਤੰਬੂ ਲਗਵਾਇਆ ਤੇ ਸਤਿਗੁਰੂ ਦਾਤਾ ਜੀ ਦੇ ਇੰਤਜ਼ਾਰ ਦੇ ਵਿੱਚ ਸੰਗਤਾਂ ਬੈਠੀਆਂ। ਮੋਹੇ ਰਹਿਣ ਨਾ ਬਿਹਾਵੈ, ਨੀਂਦ ਨਾ ਆਵੈ, ਬਿਰ ਦੇਖੇ ਗੁਰਦੁਆਰੇ ਜੀਓ। ਗੁਰੂ ਚਰਨਾਂ ਨੂੰ ਪਿਆਰ ਕਰਨ ਵਾਲੇ ਤਮਾਮ ਗੁਰਸਿੱਖ ਪਿਆਰੇ ਬੈਠੇ ਆ ਕਿ ਮਹਾਰਾਜ ਦੇ ਦਰਸ਼ਨ ਹੋਣੇ ਆ। ਤਨ ਅਤੇ ਮਨ ਦੇ ਦੁੱਖ ਹਟੇ ਜਾਣੇ ਆ, ਮਨਾਂ ਦੀਆਂ ਅੱਖਾਂ ਦੀਆਂ ਭੁੱਖਾਂ ਲੱਥ ਜਾਣੀਆਂ, ਸਾਰੀਆਂ ਸੰਗਤਾਂ ਦੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਲੱਗੀਆਂ। 30 ਮਾਰਚ 1699 ਦਿਨ ਉੱਤੇ ਦਿਨ ਹੈਗਾ ਸੋਮਵਾਰ, 1699 ਦੀ ਵਿਸਾਖੀ। ਦਸ਼ਮੇਸ਼ ਪਿਤਾ ਤੰਬੂ ਤੋਂ ਬਾਹਰ ਜਦੋਂ ਆਉਂਦੇ ਆ, ਉਹਨਾਂ ਦਾ ਜਲਾਲੀ ਚਿਹਰਾ, ਉਹਨਾਂ ਦੇ ਹੱਥ ਵਿੱਚ ਨੰਗੀ ਲਿਸ਼ਕਦੀ ਕਿਰਪਾਨ, 3.5 ਫੁੱਟੀ ਕਿਰਪਾਨ ਦਸ਼ਮੇਸ਼ ਜੀ ਨੇ ਹਵਾ ਵਿੱਚ ਲਹਿਰਾ ਕੇ ਸਿੱਖਾਂ ਦੇ ਕੋਲ ਇੱਕ ਮੰਗ ਰੱਖੀ ਹੈ। ਤੁਸੀਂ ਸਾਰੇ ਭਾਵਨਾ ਵਾਲੇ ਬੈਠੇ ਹੋ, ਕਵਿਤਾ ਕਹਾਉਣ ਲੱਗਾ। ਗੁਰੂ ਵੰਡਦਾ, ਗੁਰੂ ਵਰਤਾਉਂਦਾ, ਗੁਰੂ ਕਦੇ ਮੰਗਦਾ ਨਹੀਂ ਹੈ। ਯਾਦ ਰੱਖਿਓ, ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਦਾਤਾਂ ਬਖਸ਼ਣ ਵਾਲੇ ਆ, ਮੰਗਣ ਵਾਲੇ ਨਹੀਂ। ਤੇ ਗੁਰੂ ਆਪਣੇ ਸਿੱਖਾਂ ਕੋਲੋਂ ਕੁਛ ਨਹੀਂ ਮੰਗਦਾ, ਆਪਾਂ ਗੁਰੂ ਦੇ ਕੋਲੋਂ ਸਾਰਾ ਕੁਝ ਹੀ ਮੰਗਦੇ ਹਾਂ। ਤੇ ਯਾਦ ਰੱਖਿਓ, ਜਦੋਂ ਕਿਤੇ ਗੁਰੂ ਮੰਗੇ ਨਾ, ਤੇ ਫਿਰ ਗੁਰੂ ਕੱਲਾ ਸਿਰ ਹੀ ਮੰਗਦਾ। ਜਦੋਂ ਗੁਰੂ ਮੰਗਦਾ, ਫਿਰ ਗੁਰੂ ਕੱਲਾ ਸਿਰ ਮੰਗਦਾ, ਹੋਰ ਕੁਝ ਨਹੀਂ ਮੰਗਦਾ। ਪਹਿਲੇ ਜਾਮੇ ਦੇ ਅੰਦਰ ਜਿਹੜਾ ਪ੍ਰਵਚਨ ਕਿਹਾ ਸੀ, 1442 ਅੰਗ ਗੁਰੂ ਗ੍ਰੰਥ ਸਾਹਿਬ ਜੀ ਦਾ, 1442 ਅੰਗ ਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਪ੍ਰਵਚਨ 12 ਤੇ ਵਧੀਕ ਬਾਣੀ ਦੇ ਵਿੱਚ ਲਿਖੇ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਰਤਲੀ ਗਲੀ ਮਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ, ਸਿਰਾਂ ਦੇ ਬਣਜਾਰੇ ਜਿਹਨੇ ਪੈਦਾ ਕੀਤੇ, ਉਹ ਸਿਰਾਂ ਦੇ ਬਣਜਾਰੇ ਪੈਦਾ ਕਰਨ ਵਾਲਾ ਤੰਬੂ ਤੋਂ ਬਾਹਰ ਆ ਕੇ ਇੱਕ ਸਿਰ ਦੀ ਮੰਗ ਰੱਖਣ ਲੱਗੇ ਹੈ। ਦਸ਼ਮੇਸ਼ ਪਿਤਾ ਦੇ ਮੁਖਾਰ ਬਿੰਦ ਵਿੱਚੋਂ ਨਿਕਲੇ ਅੱਖਰਾਂ ਦਾ ਖੁਲਾਸਾ, ਆਪ ਜੀ ਦੀ ਸੇਵਾ ਵਿੱਚ ਢਾਡੀ ਕਲਾ ਦੀ ਬੰਦਗੀ ਸਾਕਾ, ਸਾਕੇ ਦੀ ਤਰਜ਼ ਉੱਤੇ ਗਾ ਕੇ ਗਿਆਨੀ ਸਰੂਪ ਸਿੰਘ ਕੜਿਆਣਾ ਦਾ ਪੰਥਕ ਢਾਡੀ ਜਥਾ ਇਹੋ ਬਿਆਨ ਕਰਦਾ ਹੈ। ਕਹਿੰਦੇ ਫੁਰਮਾਏ
बड़ी भारी फल मिलता है। अकाल पुरख वाहिगुरु जी कृपा करन तुहाडा इत्थे आउणा ते साडा इत्थे गाउणा सफला करन, प्रबंधक साहबाना दा इह प्रोग्राम करवाउणा सफला होवे। जिहड़ियां भावनावां लैके आए आ उह सारियां भावनावां सतगुरु जी गुरमत मुताबक पूरियां करन, अपने दर आई सारी संगत नूं गुरदेव पातशाह अमृत वेले दी दात नाल नवाजन, बाणी दे प्यार नाल नवाजन, नितनेम दा पहरा सतगुरु जी सारी संगत दा तकड़ा करन। इह गुरु चरणां विच अरदास बेनती करदा होया अपने प्रकरण नूं होर अगे वधाउण लग्गा है। धन कलगी त्रिदशमेश पिता गुरु बाजां वाले, बागां वाले, ताजां वाले, साजां वाले, रागां वाले, मिठियां आवाजां वाले शहनशाह पंडाल विच आ के तंबू तो बाहर जदों दर्शन दिंदे ने, उन्होंने आउण सार हाथ विच कृपान फड़ के जब शमशीर पकड़ के भगौती हाथ विच लै के सतगुरां ने करतमी आवाज विच एक सिर दी मंग रखी है। इस सिर दी मंग को पहली बार नहीं सी, पहले जामे दे अंदर भी बाबे ने कह दिता सी कि जो तो प्रेम खेलन का चाओ, याद रखियो कोई भी खेड खेडी जाती ते चाह तो बिना नहीं खेडी जाती। जे चाओ होवे तां ही बंदा ग्राउंड विच बढ़दा है, जे चाह ना होवे भावे को खिच के धूके भी अंदर लैके जावे, घड़ीस के लैके जावे, तद भी वह कहिंदा वे हुण मेरा मन नहीं करदा खेडण वास्ते। सतगुरु कहिंदे जे किते खेडण नूं दिल करे ना ते ग्राउंड विच बढ़न लगे एंट्री फीस रखी हुंदी है, ते ए सिखी दे बेड़े दे अंदर प्रेम दी खेड देने खेडनी आ ओदी एंट्री फीस बड़ी न्यारी आ। महाराज कहिंदे सिर दी जै कान ना कीजा, सिरां दे बणजारे दाते ने पैदा कीते है। पहले जामे तो दसां जामिआं तक जिहड़ा अज तक कम कीता उस कम दा इम्तिहान लैण लगे है। तुसीं सारे पढ़े लिखे बैठे हो, पढ़ियां लिखियां बीबियां भैणां बैठियां, प्रबंधक साहबानां नूं होर कम कर बड़े हुंदे, इस लई प्रबंधक तां चलो बाकी दीआं सेवावां करन दे विच रुझे पए ने। सत संगत जिन्नी वड्डी क्लास होवे ओडा वड्डा औखा इम्तिहान हुंदा है, जिन्ना वड्डा कोर्स होवे ओना ही वड्डा कोर्स दा इम्तिहान हुंदा है, जिन्नी क्लास वड्डी ओना ओडा परचा औखा हुंदा है। तां जिन्नी वड्डी कौम है
ਓਡੀ ਵੱਡੀ ਕੌਮ ਦਾ ਪਰਚਾ ਵੀ ਤੇ ਫਿਰ ਓਡਾ ਵੱਡਾ ਹੀ ਹੋਣਾ ਨਾ। ਗੁਰੂ ਸਾਹਿਬ ਜੀ ਨੇ ਕਿਵੇਂ ਪਰਚਾ ਪਾਇਆ, ਕਿਵੇਂ ਇਮਤਿਹਾਨ ਲਿਆ, ਉਸ ਇਮਤਿਹਾਨ ਦੇ ਵਿੱਚੋਂ ਜਿਹੜੇ ਨਿਤਰੇ ਉਹਨਾਂ ਨੂੰ ਅਸੀਂ ਪੰਜ ਪਿਆਰੇ ਸਾਹਿਬਾਨ ਕਹਿੰਦੇ। ਤੇ ਜਦੋਂ ਆਪਾਂ ਅਰਦਾਸ ਕਰਦੇ ਹਾਂ ਅਸੀਂ ਕਹਿੰਦੇ ਹਾਂ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ। ਕਿੱਡੀ ਮਜ਼ੇ ਦੀ ਗੱਲ ਹੈ ਕਿ ਗੁਰੂ ਦੇ ਪੁੱਤਰਾਂ ਨੂੰ ਬਾਅਦ 'ਚ ਯਾਦ ਕਰਦੇ ਹਾਂ, ਪਹਿਲਾਂ ਇਹਨਾਂ ਪੰਜਾਂ ਨੂੰ ਮੱਥਾ ਟੇਕਦੇ ਹਾਂ। ਪਹਿਲਾਂ ਪੰਜਾਂ ਪਿਆਰਿਆਂ ਦਾ ਅਦਬ, ਬਾਅਦ ਵਿੱਚ ਗੁਰੂ ਦੇ ਚਾਰ ਸਾਹਿਬਜ਼ਾਦਿਆਂ ਦੀ ਵਾਰੀ ਆਉਂਦੀ ਹੈ। ਪੰਜ ਪਿਆਰੇ ਸਾਹਿਬਾਨ ਸਾਨੂੰ ਤੁਹਾਨੂੰ ਕਿੰਨੇ ਕੁ ਪਿਆਰੇ ਨੇ। ਆਪਾਂ ਜਦੋਂ ਕੜਾਹ ਪ੍ਰਸ਼ਾਦ ਦਾ ਗੱਫਾ ਵਰਤਾਉਂਦੇ ਹਾਂ ਨਾ, ਭੋਗ ਪੈਂਦਾ, ਸਮਾਪਤੀ ਹੁੰਦੀ ਆ, ਚਾਹੇ ਪ੍ਰੋਗਰਾਮ ਗਮੀ ਦਾ ਹੋਵੇ ਚਾਹੇ ਖੁਸ਼ੀ ਦਾ ਹੋਵੇ, ਜਦੋਂ ਆਪਾਂ ਕੜਾਹ ਪ੍ਰਸ਼ਾਦ ਵਰਤਾਉਂਦੇ ਹਾਂ ਸਭ ਤੋਂ ਪਹਿਲਾਂ ਪੰਜ ਗੱਫੇ ਇਹਨਾਂ ਪੰਜਾਂ ਪਿਆਰਿਆਂ ਦੇ ਨਾਮ ਦੇ ਕੱਢਦੇ ਹਾਂ। ਇਹ ਪੰਜ ਪਿਆਰੇ ਸਾਹਿਬਾਨਾਂ ਪ੍ਰਤੀ ਸਾਡਾ ਤੁਹਾਡਾ ਜਿਹੜਾ ਅਦਬ ਹੈ ਉਹਦੀ ਤਸਵੀਰ ਛੋਟੀ ਜਿਹੀ ਕਹਿ ਰਿਹਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਦੋਂ ਜਾਂਦੇ ਹੈ ਤੇ ਉਹਨਾਂ ਦੇ ਨਾਲ ਪੰਜ ਸਿੱਖਾਂ ਦਾ ਹੋਣਾ ਲਾਜ਼ਮੀ ਜਿਹੜਾ ਮੰਨਿਆ ਜਾਂਦਾ ਹੈ, ਇਹ ਵੀ ਉਹਨਾਂ ਪੰਜ ਪਿਆਰੇ ਸਾਹਿਬਾਨਾਂ ਦਾ ਪ੍ਰਤੀਕ ਹੈ। ਹਰ ਸਿੱਖ ਆਪਣੇ ਘਰ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾ ਕੇ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ ਹੈ। ਪੰਜ ਸਿੰਘਾਂ ਦੇ ਬਾਬਤ ਸਾਡੇ ਤੁਹਾਡੇ ਮਨਾਂ ਅੰਦਰ ਐਸਾ ਅਦਬ ਹੈ। ਆਓ ਉਹਨਾਂ ਸਿਰਾਂ ਦੇ ਬਣਜਾਰਿਆਂ ਦੇ ਆਪਾਂ ਦਰਸ਼ਨ ਕਰੀਏ ਜਿਹਨਾਂ ਨੂੰ ਗੁਰੂ ਦੇ ਚਾਰ ਸਾਹਿਬਜ਼ਾਦਿਆਂ ਦੇ ਨਾਲੋਂ ਵੀ ਪਹਿਲਾਂ ਚੇਤੇ ਕੀਤਾ ਜਾਂਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਐਸਾ ਵਿਧਾਨ ਬਣਾਇਆ ਨਾ, ਆਪਾਂ ਜਦੋਂ ਕੜਾਹ ਪ੍ਰਸ਼ਾਦ ਵਰਤਾਉਂਦੇ ਹਾਂ ਸਭ ਤੋਂ ਪਹਿਲਾਂ ਕਿਰਪਾਨ ਭੇਟ ਕਰਦੇ। ਕਿਰਪਾਨ ਭੇਟ ਕਰਨ ਦਾ ਮਤਲਬ ਹੈ ਕਿ ਸਤਿਗੁਰੂ ਮਹਾਰਾਜ ਨੇ ਛਕ ਲਿਆ। ਉਸ ਤੋਂ ਬਾਅਦ ਵਿੱਚ ਪੰਜ ਪਿਆਰੇ ਸਾਹਿਬਾਨਾਂ ਦਾ ਗੱਫਾ, ਫਿਰ ਗ੍ਰੰਥੀ ਸਿੰਘ ਵਾਸਤੇ ਆਪਾਂ ਕਟੋਰੇ ਵਿੱਚ ਪਾ ਕੇ ਸਤਿਗੁਰੂ ਦੀ ਤਾਬਿਆ ਵਿੱਚ ਰੱਖਦੇ ਵੀ ਜਦੋਂ ਇਹ ਸੇਵਾ ਮੁਕਤ ਹੋਣਗੇ ਤੇ ਉਸ ਟਾਈਮ ਇਹ ਆਪਣਾ ਪ੍ਰਸ਼ਾਦ ਛਕ ਲੈਣਗੇ। ਉਸ ਤੋਂ ਬਾਅਦ ਵਿੱਚ ਸੰਗਤ ਅੰਦਰ ਭਾਵੇਂ ਗੁਰੂ ਦੀ ਅੰਸ਼ ਬੰਸ਼ ਦੇ ਵਿੱਚੋਂ ਸੰਗਤ ਵਿੱਚ ਕੋਈ ਬੈਠਾ ਹੋਵੇ ਉਹਨੂੰ ਵੀ ਸੰਗਤ ਦੇ ਬਰਾਬਰ ਹੀ ਪ੍ਰਸ਼ਾਦ ਵੰਡਿਆ ਜਾਂਦਾ। ਆਹ ਉਹਨਾਂ ਪੰਜਾਂ ਦੀ ਗੱਲ ਕਰਨ ਲੱਗੇ ਹੈ। ਗੁਰੂ ਗੋਬਿੰਦ ਰਾਏ ਦਾਤਾ ਜੀ ਨੇ ਭਰੇ ਦੀਵਾਨ ਦੇ ਅੰਦਰ ਆ ਕੇ ਸਿਰ ਦੀ ਮੰਗ ਕੀਤੀ ਆ ਤੇ ਨਮਸਕਾਰ ਕਰੀਏ ਉਹਨਾਂ ਸਿੱਖਾਂ ਨੂੰ ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਨੂੰ ਸਿਰ ਦੇ ਕੇ ਰਿਝਾਇਆ। ਦਸਾਂ ਪੀੜ੍ਹੀਆਂ ਦੇ ਕੰਮ ਕੀਤੇ ਕੰਮ ਦਾ ਨਤੀਜਾ ਹੈ ਕਿ ਸਤਿਗੁਰਾਂ ਨੇ ਸਿਰ ਮੰਗਿਆ ਤੇ ਭਾਈ ਦਇਆ ਰਾਮ ਸਿਰ ਦੇਣ ਵਾਸਤੇ ਤਿਆਰ ਹੋ ਕੇ ਖਲੋ ਗਿਆ। ਸਤਸੰਗਤ ਆਪਾਂ ਜਿਹਨੂੰ ਪਿਆਰ ਕਰਦੇ ਹੋਈਏ ਨਾ ਅਕਸਰ ਕਹਿ ਦਿੰਦੇ ਬਈ ਯਾਰ ਮੈਂ ਤਾਂ ਤੇਰੀ ਖਾਤਰ ਮਰ ਸਕਦਾ, ਤੂੰ ਇੱਕ ਵਾਰ ਮੂੰਹੋਂ ਕਹਿ ਸਹੀ ਮੈਂ ਤੇਰੇ ਤੇ ਜਾਨ ਮਾਰ ਦਿਆਂਗਾ। ਯਾਦ ਰੱਖਿਓ ਇਹ ਗੱਲਾਂ ਕਹਿਣੀਆਂ ਹੀ ਬੜੀਆਂ ਸੌਖੀਆਂ, ਪਰ ਇਹ ਗੱਲਾਂ ਜਿਹਨਾਂ ਨੇ ਕਰਕੇ ਦਿਖਾਈਆਂ। ਮੈਂ ਅੱਜ ਕਹਾਣੀ ਉਹਨਾਂ ਦੀ ਆਪ ਜੀ ਦੀ ਸੇਵਾ ਵਿੱਚ ਸੁਣਾਉਣ ਲੱਗਾ ਜਿਨ੍ਹਾਂ ਨੇ ਇਹ ਗੱਲਾਂ ਕਰਕੇ ਦਿਖਾਈਆਂ। ਸਤਿਗੁਰੂ ਨੇ ਕਿਹਾ ਸਿਰ ਚਾਹੀਦਾ, ਭਾਈ ਦਇਆ ਰਾਮ ਉੱਠੇ ਮੱਥਾ ਟੇਕ ਕੇ ਕਹਿਣ ਲੱਗੇ ਦਾਤਾ ਤੇਰਾ ਤੁਝਕੋ ਸੌਂਪ ਤੇ ਕਿਆ ਲੱਗਿਆ ਮੇਰਾ। ਸਤਿਗੁਰਾਂ ਨੇ ਭਾਈ ਦਇਆ ਰਾਮ ਨੂੰ ਮੋਢਿਓ ਫੜ ਕੇ ਹਲੂਣਿਆ, ਤੰਬੂ ਦੇ ਵਿੱਚ ਲੈ ਗਏ। ਗੁਰਦੇਵ ਦਾਤਾ ਜੀ ਤੰਬੂ ਦੇ ਵਿੱਚੋਂ ਪੰਜਾਂ ਮਿੰਟਾਂ ਬਾਅਦ ਦੁਬਾਰਾ ਵਾਪਸ ਪਰਤ ਕੇ ਆਏ। ਉਹਨਾਂ ਦੇ ਹੱਥ ਵਿਚਲੀ ਕਿਰਪਾਨ ਤਾਂ ਭਾਵੇਂ ਪਹਿਲਾਂ ਵਾਲੀ ਹੈ ਪਰ ਫਰਕ ਇੰਨਾ ਕਹਿ ਕੇ ਹੁਣ ਉਹ ਕਿਰਪਾਨ ਲਹੂ ਦੇ ਰੰਗ ਵਿੱਚ ਰੰਗੀ ਪਈ ਹੈ। ਲਹੂ ਰੰਗੀ ਕਿਰਪਾਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਰਾਏ ਪਾਤਸ਼ਾਹ ਜੀ ਨੇ ਆਪਣੇ ਹੱਥ ਵਿੱਚ ਲਿਸ਼ਕਾ ਕੇ ਹਵਾ ਵਿੱਚ ਲਹਿਰਾ ਕੇ ਦੂਸਰੀ ਵਾਰ ਸਿਰ ਦੀ ਮੰਗ ਕਰਦਿਆਂ ਗੱਲ ਕਹੀ ਆ। ਕਹਿਣ ਲੱਗੇ ਸਿੱਖੋ ਅੱਜ ਮੈਨੂੰ ਇੱਕ ਨਹੀਂ ਕਿੰਨੇ ਹੀ ਸਿਰ ਚਾਹੀਦੇ ਆ, ਮੇਰੇ ਬਾਹਰ ਆਉਣ ਤੋਂ ਪਹਿਲਾਂ ਤਿਆਰ ਰਿਹਾ ਕਰੋ। ਦਾਤਾ ਜੀ ਨੇ ਦੂਸਰੀ ਵਾਰ ਭਰੇ ਦੀਵਾਨ ਨੂੰ ਆ ਕੇ ਸੰਬੋਧਨ ਜਿਵੇਂ ਹੋਏ ਜਿਵੇਂ ਸੰਬੋਧਨ ਕੀਤਾ ਉਹ ਕਹਾਣੀ ਤੁਹਾਡੀ ਜਥੇ ਦੀ ਜਵਾਨੋ ਹੋਏ ਇਉਂ ਸਰਵਣ ਕਰੋ। Oh.
दशमेश पिता गुरु बाजा वाले माही ने भरे दरबार के अंदर एक बहुत वड्डा दिल दहलाउण वाला परचा गुरु दाता जी ने संगत के सामने पाया है। पर नमस्कार उन्होंने कौमी परवानियां नूं जिहड़े इस परचे दे विचों पूरे नंबरां समेत पास हुंदे ने तदे ते उन्होंने याद अंदर आपां मेले ला के बैठे हैं। सत संगत आनंदपुर साहब जी की धरती तो सत समुद्र पार इत्थे स्कॉटलैंड की धरती के उत्ते मेले लग रहे ने। भाई दया सिंह साहब उन्हां दे नाम दे उत्ते, भाई धर्म सिंह साहब जी दे, भाई हिम्मत सिंह साहब जी दे, बाबा ਉਹ ਸਾਹਿਬ ਸਿੰਘ ਜੀ ਹੁਣਾਂ ਨੂੰ ਆਪਾਂ ਚੇਤੇ ਕਰ ਰਹੇ ਹਾਂ, ਬਾਬਾ ਮੋਹਕਮ ਸਿੰਘ ਹੁਣਾਂ ਨੂੰ ਆਪਾਂ ਯਾਦ ਕਰ ਰਹੇ, ਮੱਥਾ ਟੇਕ ਰਹੇ ਉਹਨਾਂ ਪੰਜ ਪਿਆਰੇ ਸਾਹਿਬਾਨਾਂ ਨੂੰ। ਇਹ ਸਕਾਟਲੈਂਡ ਦੀ ਧਰਤੀ ਦੇ ਉੱਤੇ ਅੱਜ ਵਿਸਾਖੀ ਇਸ ਵਿਸਾਖੀ ਨੂੰ ਮਨਾਉਣ ਵਾਸਤੇ ਬਹੁਤ ਵੱਡਾ ਜੋ ਪ੍ਰਬੰਧਕ ਸਾਹਿਬਾਨਾ ਪ੍ਰੋਗਰਾਮ ਉਲੀਕਿਆ ਹੈ, ਆਪਣੇ ਸਭ ਦੇ ਵੱਡੇ ਭਾਗ ਹੈ ਕਿ ਆਪਾਂ ਨੂੰ ਇਸ ਸੁਹਾਵਣੇ ਇਤਿਹਾਸਿਕ ਪ੍ਰੋਗਰਾਮ ਦਾ ਹਿੱਸਾ ਬਣਨ ਦਾ ਸੁਹਾਵਣਾ ਵਕਤ ਮਿਲਿਆ। ਇੰਗਲੈਂਡ ਤੋਂ ਚੱਲ ਕੇ, ਬੜੇ ਦੂਰ ਦੁਰਾਡੇ ਤੋਂ ਚੱਲ ਕੇ ਸੰਗਤਾਂ ਆਈਆਂ, ਇੰਗਲੈਂਡ ਦੀ ਧਰਤੀ ਤੋਂ, ਵੱਖਰੇ ਵੱਖਰੇ ਸ਼ਹਿਰਾਂ ਤੋਂ, ਬਰਮੀਗਮ ਤੋਂ ਗੁਰਮੁਖ ਪਿਆਰੇ ਚੱਲ ਕੇ ਆਏ। ਮੈਂ ਆਪਣੇ ਢਾਡੀ ਜਥੇ ਵੱਲੋਂ ਜੀ ਆਇਆਂ ਨੂੰ ਆਖਦਾ, ਸਾਰੀ ਸੰਗਤ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਵਾਹਿਗੁਰੂ ਜੀ ਕਿਰਪਾ ਕਰਨਾ, ਸਾਰੀ ਸੰਗਤ ਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਸ਼ ਕਰਨਾ, ਗੁਰਬਾਣੀ ਦਾ ਪਿਆਰ ਤੇ ਨਿਤਨੇਮ ਦੀ ਦਾਤ ਦਾ ਪਹਿਰਾ, ਸਤਿਗੁਰੂ ਦਾਤਾ ਆਪਣੇ ਦਰ ਆਈਆਂ ਸਾਰੀਆਂ ਸੰਗਤਾਂ ਦਾ ਤਕੜਾ ਕਰਨਾ, ਇਹ ਗੁਰੂ ਚਰਨਾਂ 'ਚ ਅਰਦਾਸ ਕਰਦਾ। ਮੈਂ ਜਿਵੇਂ ਮੈਂ ਪਹਿਲਾਂ ਬੇਨਤੀ ਕਰੀ ਹੈ ਕਿ ਸੀਸ ਮੰਗਣ ਦੀ ਗੱਲ ਦਸਵੇਂ ਜਾਮੇ ਵਿੱਚ ਨਹੀਂ ਹੋਈ, ਇਹ ਪਹਿਲੇ ਜਾਮੇ ਵਿੱਚ ਹੀ ਸਤਿਗੁਰੂ ਪਾਤਸ਼ਾਹ ਨੇ ਕਰ ਦਿੱਤੀ ਸੀ। ਇਹ ਜਿਹੜੇ ਪੰਜ ਕਕਾਰ ਵੀ ਨੇ ਨਾ, ਇਹ ਕਕਾਰਾਂ ਦੀ ਵੀ ਜੇ ਅਸੀਂ ਹਿਸਟਰੀ ਪੜ੍ਹਦੇ ਹਾਂ, ਜਿਹਨਾਂ ਦਾ ਇਤਿਹਾਸ ਪੜ੍ਹਦੇ ਹਾਂ, ਤੇ ਕੜਾ ਆਪਾਂ ਲੈ ਕੱਲੇ ਕੱਲੇ ਕਕਾਰ ਬਾਰੇ ਮੈਂ ਥੋੜ੍ਹਾ ਥੋੜ੍ਹਾ ਬੋਲ ਲੈਂਦਾ, ਕੜਾ ਆਪਾਂ ਪਹੁੰਚ ਪਹਿਨਦੇ ਹਾਂ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਕੜਾ ਇੰਡੀਆ ਦੇ ਵਿੱਚ ਉੜੀਸਾ ਸਟੇਟ ਪੈਂਦੀ ਹੈ, ਉੜੀਸਾ ਸਟੇਟ ਦੇ ਅੰਦਰ ਬ੍ਰਹਮਚੀਪੁਰ ਨਗਰ ਪੈਂਦਾ ਹੈ, ਬ੍ਰਹਮਚੀਪੁਰ ਨਗਰ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਕੜਾ ਪਿਆ। ਇਹਦਾ ਮਤਲਬ ਪਹਿਲੇ ਜਾਮੇ ਤੋਂ ਇਹ ਗੱਲਾਂ ਚੱਲੀਆਂ ਆਉਂਦੀਆਂ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਕੜਾ ਬਿਹਾਰ ਸਟੇਟ ਦੇ ਅੰਦਰ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰੂ ਕਾ ਬਾਗ, ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਹੈ ਪਟਨਾ ਸਾਹਿਬ ਦੀ ਧਰਤੀ ਤੇ, ਉੱਥੇ ਨੌਵੇਂ ਪਾਤਸ਼ਾਹ ਦਾ ਸਰਬਲੋ ਦਾ ਕੜਾ ਪਿਆ। ਇਹਦਾ ਮਤਲਬ ਕੜੇ ਵੀ ਪਹਿਲਾਂ ਪਹਿਨਦੇ ਸਨ। ਆਮ ਤੌਰ 'ਤੇ ਅੱਜ ਦੇ ਇਸ ਦਿਨ ਨੂੰ ਇਤਿਹਾਸ ਨੂੰ ਸੁਣ ਕੇ ਕਈ ਸੇ ਕਹਿ ਦਿੰਦੇ ਆ ਕਿ ਪਹਿਲੇ ਨੌ ਗੁਰੂ ਸਾਹਿਬਾਨਾਂ ਦੇ ਨਾਲੋਂ ਦਸਵੇਂ ਪਾਤਸ਼ਾਹ ਨੇ ਕੋਈ ਵੱਖਰੀ ਸਿੱਖੀ ਤੋੜ ਦਿੱਤੀ, ਵੱਖਰੀ ਸਿੱਖੀ ਨਹੀਂ ਸੀ ਚਲਾਈ, ਜੋ ਪਹਿਲੇ ਜਾਮਿਆਂ ਤੋਂ ਚੱਲੀ ਆਉਂਦੀ ਸੀ ਉਸੇ ਨੂੰ ਸੱਚੇ ਪਾਤਸ਼ਾਹ ਜੀ ਨੇ ਨਿਜ਼ਮਬੱਧ ਕੀਤਾ ਹੈ। ਕੇਸਾਂ ਦੀ ਗੱਲ ਕਰੀਏ, ਪੰਜਾਂ ਕਕਾਰਾਂ ਦੇ ਵਿੱਚੋਂ ਕੇਸ ਪ੍ਰਧਾਨ ਕਕਾਰ ਹੈ, ਬਾਕੀ ਦੇ ਚਾਰਾਂ ਕਕਾਰਾਂ ਵਿੱਚ ਕਿਤੇ ਕਮਜ਼ੋਰੀ ਆ ਜਾਏ ਤਾਂ ਉਹਨੂੰ ਤਨਖਾਹੀਆ ਗਿਣਿਆ ਜਾਂਦਾ ਹੈ, ਤਾਂ ਜੇ ਕੇਸ ਕੋਈ ਕਤਲ ਕਰਵਾ ਦੇਵੇ ਉਹਨੂੰ ਤਨਖਾਹੀਆ ਨਹੀਂ ਉਹਨੂੰ ਪਤਿਤ ਗਿਣਿਆ ਜਾਂਦਾ ਹੈ। ਇਹਦਾ ਮਤਲਬ ਹੈ ਕੇਸ ਜਿਹੜੇ ਨੇ ਉਹ ਪ੍ਰਧਾਨ ਕਕਾਰ ਹੈ। ਕੇਸਾਂ ਦੀ ਗੱਲ ਜਿੱਦਣ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਕਿਹਾ ਕਿ ਮਹਾਰਾਜ ਮੇਰੇ ਲਈ ਕੋਈ ਹੁਕਮ, ਸਤਿਗੁਰੂ ਕਹਿਣ ਲੱਗੇ ਮਰਦਾਨਿਆ ਮੇਰੇ ਨਾਲ ਰਹਿਣਾ ਆਈ, ਮੇਰਾ ਅਖਵਾਉਣਾ ਆਈ, ਤੇ ਫਿਰ ਤੂੰ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਭਾਈ ਮਰਦਾਨਾ ਜੀ ਨੂੰ ਪਹਿਲੇ ਦਿਨ ਤੋਂ ਕੇਸਾਂ ਦੀ ਗੱਲ ਕਹਿ ਦਿੱਤੀ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਆਉਂਦਾ ਕੇਸਾਂ ਕਾ ਕਰ ਚਬਰ ਢੁਲਾਵਾ, ਕਿਤੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਰੱਬ ਦੇ ਕਰੋੜਾ ਨਾਮ ਹੈ, ਰੱਬ ਜੀ ਦੇ ਜਿੰਨੇ ਨਾਮ ਹੈ, ਕਿਰਤਮ ਨਾਮ ਕਥੇ ਤੇਰੇ ਜੇਬਾ, ਸਤ ਨਾਮ ਤੇਰਾ ਪਰਾ ਪੁਰਬਲਾ, ਉਹਦੀ ਕਿਰਤਮ ਵੇਖ ਕੇ ਨਾਮ ਰੱਖੇ ਜਾਂਦੇ, ਉਹ ਕਿਰਪਾ ਕਰਦਾ ਉਹਨੂੰ ਕਿਰਪਾਲੂ ਕਹਿੰਦੇ ਨੇ, ਉਹ ਦਇਆ ਕਰਦਾ ਉਹਨੂੰ ਦਿਆਲੂ ਕਹਿੰਦੇ ਨੇ। ਰੱਬ ਜੀ ਦੇ ਕਰੋੜਾ ਨਾਮਾਂ ਵਿੱਚੋਂ ਇੱਕ ਨਾਮ ਹੈ, ਉਹਦਾ ਰੱਬ ਦਾ ਨਾਮ ਹੈ ਕੇਸੋ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਕਬੀਰ ਸਿੱਖ ਸਾਖਾ ਬਹੁਤੇ ਕੀ ਹੈ ਕੇਸੋ ਕੀ ਉਹ ਨਮੀਤ, ਕੇਸੋ ਦਾ ਮਤਲਬ ਹੈ ਕੇਸਾਂ ਵਾਲਾ, ਜਾਣੀ ਰੱਬ ਦੇ ਵੀ ਕੇਸ ਹੈ। ਹੁਣ ਕੇਸ ਵੀ ਇਹਨਾਂ ਕਕਾਰਾਂ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੋਈ ਨਵਾਂ ਥੋੜ੍ਹੀ ਸਿੱਖਾਂ ਨੂੰ ਦਿੱਤਾ ਹੈ, ਇਹ ਪਹਿਲੇ ਜਾਮੇ ਤੋਂ ਹੀ ਚੱਲਿਆ ਆਇਆ। ਕਛਹਿਰੇ ਦੀ ਗੱਲ ਕਰੀਏ, ਪੰਜਾਬ ਦੀ ਧਰਤੀ ਦੇ ਉੱਤੇ ਮੋਗਾ ਜ਼ਿਲ੍ਹੇ ਦੇ ਵਿੱਚ ਡਗਰੂ ਦੇ ਲਾਗੇ ਇੱਕ ਨਗਰ ਪੈਂਦਾ ਹੈ, ਨਗਰ ਦਾ ਨਾਮ ਹੈ ਭਾਈ ਕੀ ਡਰੋਲੀ। ਭਾਈ ਕੀ ਡਰੋਲੀ ਛੇਵੇਂ ਪਾਤਸ਼ਾਹ ਮਹਾਰਾਜ ਦੀ ਸਕੀ ਸਾਲੀ ਰਹਿੰਦੀ ਸੀ, ਬੀਬੀ ਰਾਮੋ, ਉਹਦੇ ਘਰ ਵਾਲੇ ਦਾ ਨਾਮ ਸੀ ਭਾਈ ਸਾਈਂ ਦਾਸ। ਉਹਨਾਂ ਦੇ ਘਰ ਛੇਵੇਂ ਗੁਰਦੇਵ ਜੀ ਦੀਆਂ ਵਿਰਾਸਤੀ ਨਿਸ਼ਾਨੀਆਂ ਪਈਆਂ, ਤੇ ਉਹਨਾਂ ਨਿਸ਼ਾਨੀਆਂ ਵਿੱਚ ਯਾਦ ਰੱਖਿਓ ਕਿਤੇ ਵਕਤ ਮਿਲੇ ਪੰਜਾਬ ਗਏ ਤਾਂ ਦਰਸ਼ਨ ਕਰਕੇ ਆਇਓ, ਉਹਨਾਂ ਨਿਸ਼ਾਨੀਆਂ ਵਿੱਚ ਛੇਵੇਂ ਪਾਤਸ਼ਾਹ ਦਾ ਕਛਹਿਰਾ ਵੀ ਹੈ। ਤੇ ਉਹ ਜਿਹੜਾ ਕਛਹਿਰਾ ਆ ਨਾ, ਉਹ ਐਨ ਸਿੰਘਾਂ ਦੇ ਕਛਹਿਰੇ ਵਰਗਾ ਕਛਹਿਰਾ, ਇਹ ਨਹੀਂ ਕਿ ਉਹਦਾ ਡਿਜ਼ਾਇਨ ਕੋਈ ਹੋਰ ਤਰੀਕੇ ਦਾ, ਇਹਦਾ ਮਤਲਬ ਕਛਹਿਰਾ ਵੀ ਸਤਿਗੁਰੂ ਮਹਾਰਾਜ ਪਹਿਲਾਂ ਪਹਿਨਦੇ ਸਨ, ਸਿੱਖ ਵੀ ਪਹਿਨਦੇ ਸਨ। ਹੁਣ ਗੱਲ ਆ ਗਈ ਕੰਘੇ ਦੀ, ਜਿਹੜਾ ਕੰਘਾ, ਇਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੱਜ ਕੋ 1699 ਦੀ ਵਿਸਾਖੀ ਵਾਲੇ ਦਿਨ ਨਵਾਂ ਨਹੀਂ ਸੀ ਦਿੱਤਾ। ਪਾਉਂਟਾ ਸਾਹਿਬ ਦੀ ਧਰਤੀ ਦੇ ਬਿਲਕੁਲ ਨਜ਼ਦੀਕ ਭੰਗਾਣੀ ਸਾਹਿਬ ਹੈ, ਭੰਗਾਣੀ ਸਾਹਿਬ ਦੀ ਜੰਗ ਜਿਹੜੀ ਆ
ਉਹ ਪੰਜ ਪਿਆਰੇ ਸਾਹਿਬਾਨਾਂ ਦੀ ਚੋਣ ਤੋਂ 10-11 ਸਾਲ ਪਹਿਲਾਂ ਹੋਈ ਹੈ, 1688 ਦੇ ਵਿੱਚ ਹੋਈ ਹੈ। ਤੇ 1688 ਦੇ ਵਿੱਚ ਜੰਗ ਜਿੱਤੀ। ਜੰਗ ਜਿੱਤਣ ਤੋਂ ਬਾਅਦ ਜਦੋਂ ਸਤਿਗੁਰੂ ਦਸ਼ਮੇਸ਼ ਪਿਤਾ ਜੀ ਨੇ ਇਨਾਮ ਵੰਡ ਸਮਾਰੋਹ ਰੱਖਿਆ, ਉਹ ਇਨਾਮ ਵੰਡ ਸਮਾਰੋਹ ਦੇ ਵਿੱਚ ਪੀਰ ਬੁੱਧੂ ਸ਼ਾਹ, ਜਿਹੜੇ ਦੋ ਪੁੱਤ ਸ਼ਹੀਦ ਹੋ ਗਏ ਸਨ, ਇੱਕ ਭਰਾ ਸ਼ਹੀਦ ਹੋ ਗਿਆ ਸੀ ਤੇ 300-400 ਚੇਲਾ ਸ਼ਹੀਦ ਹੋ ਗਿਆ ਸੀ, ਪੀਰ ਬੁੱਧੂ ਸ਼ਾਹ ਨੂੰ ਜਦੋਂ ਸਨਮਾਨਿਤ ਕਰਨ ਲੱਗੇ ਨਾ, ਸਰੋਪਾ ਦੇ ਦਿੱਤਾ, ਹੁਕਮਨਾਮਾ ਦੇ ਦਿੱਤਾ, ਕਿਰਪਾਨ ਦੇ ਦਿੱਤੀ, ਅੱਧੀ ਦਸਤਾਰ ਦੇ ਦਿੱਤੀ। ਤੇ ਪੀਰ ਬੁੱਧੂ ਸ਼ਾਹ ਨੇ ਇੱਕ ਚੀਜ਼ ਮੰਗ ਕੇ ਲਈ ਸੀ, ਉਹ ਪਤਾ ਕਿਹੜੀ ਸੀ? ਉਹ ਸੀ ਰੋਮਾ ਸਮੇਤ ਕੰਘਾ। ਰੋਮਾ ਸਮੇਤ ਕੰਘਾ ਅੱਜ ਵੀ ਪੰਜਾਬ ਦੀ ਧਰਤੀ ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਨਾਭਾ ਸ਼ਹਿਰ ਦੇ ਵਿੱਚ ਗੁਰਦੁਆਰਾ ਸਰੋਪਾ ਸਾਹਿਬ ਹੈ, ਗੁਰਦੁਆਰਾ ਸਰੋਪਾ ਸਾਹਿਬ, ਉੱਥੇ ਉਹ ਰੋਮਾ ਸਮੇਤ ਕੰਘਾ ਪਿਆ। ਉਹ ਕੰਘਾ ਪੰਜ ਪਿਆਰੇ ਸਾਹਿਬਾਨਾਂ ਦੀ ਚੋਣ ਤੋਂ ਕਿਤੇ ਪਹਿਲਾਂ ਦਾ ਹੈ, ਇਹਦਾ ਮਤਲਬ ਕੰਘਾ ਵੀ ਪਹਿਲਾਂ ਤੋਂ ਚੱਲਦਾ ਆਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੜਾ ਪਹਿਲੇ ਜਾਮੇ ਵਿੱਚ ਵੀ ਪਹਿਨਿਆ। ਕਿਰਪਾਨ ਦੀ ਗੱਲ ਰਹਿ ਗਈ, ਬਾਕੀ ਤੇ ਚਾਰ ਚਕਾਰ ਮੈਂ ਬੋਲ ਦਿੱਤੇ। ਕਿਰਪਾਨ ਜਿਹੜੀ ਆ ਉਹ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਚਾਰ ਧਰਮ ਯੁੱਧ ਲੜੇ, ਉਹ ਧਰਮ ਯੁੱਧ ਜਿੱਤਣ ਤੋਂ ਬਾਅਦ ਵਿੱਚ ਬਹੁਤੇ ਸਿੱਖ ਆਪਣੇ ਕੋਲ ਕਿਰਪਾਨਾਂ ਰੱਖਦੇ ਸਨ, ਬਹੁਤੇ ਸਿੱਖ ਨਹੀਂ ਰੱਖਦੇ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਇਹਨਾਂ ਪੰਜਾਂ ਕਕਾਰਾਂ ਨੂੰ ਨਿਜ਼ਮਬੱਧ ਕੀਤਾ ਹੈ। ਉਹਨਾਂ ਪੰਜਾਂ ਕਕਾਰਾਂ ਨੂੰ ਨਿਜ਼ਮਬੱਧ ਕਿਵੇਂ ਕਰਿਆ, ਬਸ ਆਹ ਤਸਵੀਰ ਮੈਂ ਆਪ ਜੀ ਦੀ ਸੇਵਾ ਵਿੱਚ ਕਹਿ ਰਿਹਾ। ਇੱਕ ਨਿੱਕਾ ਜਿਹਾ ਸ਼ਬਦ ਕਹਿ ਕੇ ਮੈਂ ਢਾਡੀ ਕਲਾ ਦੀ ਸੁੰਦਰ ਬੰਦਗੀ ਕੋਰੜਾ ਆਪ ਜੀ ਦੀ ਸੇਵਾ ਵਿੱਚ ਕਹਾਉਣਾ। ਜੇ ਹਿੰਦੂ ਅਖਵਾਉਣਾ ਤਾਂ ਜੰਦੂ ਪਾਉਣਾ ਪੈਣਾ, ਜੇ ਮੁਸਲਮਾਨ ਅਖਵਾਉਣਾ ਤਾਂ ਸੁਨਤ ਕਰਵਾਉਣੀ ਪੈਣੀ ਹੈ, ਜੇ ਈਸਾਈ ਅਖਵਾਉਣਾ ਤਾਂ ਬਪਤਿਸਮਾ ਲੈਣਾ ਪੈਣਾ, ਤੇ ਜੇ ਸਿੱਖ ਅਖਵਾਉਣਾ ਤੇ ਗੁਰੂ ਧਾਰਨਾ ਤਾਂ ਫਿਰ ਕਰਨੀ ਪੈਣੀ ਨਾ। ਤੇ ਸਿੱਖ ਧਰਮ ਦੇ ਅੰਦਰ ਜਿਹੜੀ ਗੁਰੂ ਦੀਖਿਆ ਨਾ ਕਿਵੇਂ ਦਿੱਤੀ ਜਾਂਦੀ ਹੈ, ਇਹ ਗੁਰੂ ਦੀਖਿਆ ਦੇਣ ਦਾ ਰਿਵਾਜ ਦਸਵੇਂ ਪਾਤਸ਼ਾਹ ਦੇ ਟਾਈਮ ਤੇ 1699 ਵਿੱਚ ਕਿਵੇਂ ਬਦਲਿਆ, ਇਹ ਕਹਾਣੀ ਮੈਂ ਆਪ ਜੀ ਦੀ ਸੇਵਾ 'ਚ ਕਹਿਣੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 1044 ਅੰਗ ਦੇ ਉੱਤੇ ਗੁਰੂ ਰਾਮਦਾਸ ਜੀ ਦਾ ਇੱਕ ਪ੍ਰਵਚਨ ਹੈ, ਭੈਰੋ ਰਾਗ ਦੇ ਵਿੱਚ ਆਉਂਦਾ ਹੈ, ਮਾਫ ਕਰਨਾ, ਸਾਰੰਗ ਰਾਗ ਦੇ ਅੰਦਰ, ਸਾਰੰਗ ਰਾਗ ਦੇ ਅੰਦਰ ਗੁਰੂ ਰਾਮਦਾਸ ਜੀ ਦਾ ਬਚਨ ਹੈ 1044 ਅੰਗ ਦੇ ਉੱਤੇ। ਉਹ ਕਹਿੰਦੇ ਬਿਨ ਗੁਰ ਦੀਖਿਆ ਨਹੀਂ ਗਿਆਨ, ਜਿੰਨਾ ਚਿਰ ਗੁਰੂ ਦੀਖਿਆ ਨਹੀਂ ਲਈ ਜਾਂਦੀ ਨਾ, ਉਹਨਾਂ ਚਿਰ ਰੱਬ ਦਾ ਕੋਈ ਗਿਆਨ ਹੀ ਨਹੀਂ ਹੁੰਦਾ। ਤੇ ਗੁਰੂ ਦੀਖਿਆ ਸਿੱਖੀ ਦੇ ਅੰਦਰ ਕਿਵੇਂ ਦਿੱਤੀ ਜਾਂਦੀ ਹੈ, ਇਹ ਗੱਲ ਮੈਂ ਆਪ ਜੀ ਦੀ ਸੇਵਾ ਵਿੱਚ ਕਹਿਣੀ ਹੈ। ਤੇ ਪੰਜਾਂ ਪਿਆਰਿਆਂ ਦੇ ਅੰਮ੍ਰਿਤ ਦਾ ਬਾਟਾ ਤਿਆਰ ਕਰਨ ਤੋਂ ਪਹਿਲਾਂ ਅੰਮ੍ਰਿਤ ਕਿਵੇਂ ਤਿਆਰ ਕੀਤਾ ਜਾਂਦਾ ਸੀ, ਪਹਿਲਾਂ ਸਿੱਖ ਕਿਵੇਂ ਗੁਰੂ ਸਾਹਿਬ ਦੇ ਨਾਲ ਗੁਰੂ ਚੇਲੇ ਦਾ ਰਿਸ਼ਤਾ ਬਣਾਉਂਦੇ ਸਨ, ਆਪੇ ਗੁਰੂ ਚੇਲਾ ਆਪਾਂ ਕਹਿੰਦੇ ਹਾਂ ਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਬਤ ਭਾਈ ਗੁਰਦਾਸ ਸਿੰਘ ਜਿਹੜੇ ਇੱਕ ਬੜੇ ਪ੍ਰਸਿੱਧ ਕਵੀ ਹੋਏ ਹੈ, ਉਹਨਾਂ ਦੀ ਇੱਕ ਵਾਰ ਹੈ, ਉਹਨਾਂ ਦੀ ਵਾਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਨਾਲ ਰਲਾ ਕੇ ਛਾਪੀ ਜਾਂਦੀ ਹੈ। ਭਾਈ ਗੁਰਦਾਸ ਜੀ ਉਹ ਗੁਰੂ ਅਰਜਨ ਦੇਵ ਜੀ ਦੇ ਟਾਈਮ ਵਾਲੇ ਨਹੀਂ, ਇਹ ਭਾਈ ਗੁਰਦਾਸ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਕਿਤੇ ਬਾਅਦ ਵਿੱਚ ਹੋਇਆ। ਭਾਈ ਗੁਰਦਾਸ ਸਿੰਘ ਨੇ ਲਿਖਿਆ ਕਿ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਆਪੇ ਗੁਰਚੇਲਾ ਦੀ ਰੀਤ ਇਹ ਵੀ ਪਹਿਲੇ ਜਾਮੇ ਤੋਂ ਚੱਲੀ ਆਈ ਹੈ। ਲੈਕਚਰ ਮੇਰਾ ਵੈਸੇ ਲੰਬਾ ਹੋ ਗਿਆ, ਮੈਂ ਢਾਡੀ ਕਲਾ ਦੀ ਬੰਦਗੀ ਕਹਿਣੀ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੀ ਭਾਈ ਲਹਿਣੇ ਨੂੰ ਮੱਥਾ ਨਹੀਂ ਸੀ ਟੱਕਿਆ? ਜਦੋਂ ਭਾਈ ਲਹਿਣੇ ਨੂੰ ਗੁਰੂ ਅੰਗਦ ਦੇਵ ਬਣਾ ਦਿੱਤਾ, ਗੁਰੂ ਅੰਗਦ ਦੇਵ ਬਣ ਕੇ ਗੱਦੀ ਦੇ ਉੱਤੇ ਦੂਸਰੇ ਪਾਤਸ਼ਾਹ ਬਹਿ ਗਏ, ਤੇ ਗੁਰੂ ਨਾਨਕ ਸਾਹਿਬ ਗੱਦੀ ਦੇ ਉੱਤੇ ਭਾਈ ਲਹਿਣੇ ਦੇ ਬਰਾਬਰ ਥੋੜਾ ਬੈਠੇ ਸਨ। ਜਦੋਂ ਮੱਥਾ ਟੇਕਿਆ ਤੇ ਗੁਰੂ ਨਾਨਕ ਸਾਹਿਬ ਚੇਲਿਆਂ ਦੇ ਵਿੱਚ ਬੈਠ ਗਏ ਸਨ। ਆਪੇ ਗੁਰਚੇਲਾ ਦੀ ਰੀਤ ਇਹ ਪਹਿਲੇ ਜਾਮੇ ਤੋਂ ਚੱਲੀ ਹੈ। ਦੂਸਰੇ ਪਾਤਸ਼ਾਹ ਨੇ ਕੀ ਬਾਬੇ ਅਮਰਦਾਸ ਨੂੰ ਮੱਥਾ ਨਹੀਂ ਟੇਕਿਆ? ਬਾਬੇ ਅਮਰਦਾਸ ਨੂੰ ਜਦੋਂ ਗੁਰਗੱਦੀ ਦਿੱਤੀ ਤੇ ਨਾਲ ਹੀ ਨਮਸਕਾਰ ਕੀਤੀ ਤੇ ਮੱਥਾ ਟੇਕੇ, ਹੋ ਰਿਹਾ ਗੰਗ ਬਹਾਇਓ ਦੁਨਿਆਈ ਆਖੇ ਕੇ ਕਿਉਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀਆਂ ਗੱਲਾਂ ਹੈ ਕਿ ਦੁਨੀਆ ਕਹਿੰਦੀ ਸੀ ਵੀ ਉਲਟਾ ਹੀ ਕੰਮ ਹੋ ਗਿਆ, ਅੱਜ ਤੱਕ ਤੇ ਚੇਲਾ ਚੇਲਾ ਰਹਿੰਦਾ ਸੀ ਤੇ ਗੁਰੂ ਗੁਰੂ ਹੀ ਰਹਿੰਦਾ ਸੀ, ਇਹ ਸਿੱਖੀ ਨੇ ਰੀਤ ਤੋੜੀ ਆ, ਅੱਜ ਤੂੰ ਸਜਣਾ ਚੇਲਿਆਂ ਦੇ ਲਾਈਨ ਵਿੱਚ ਖਲੋ ਕੇ ਅੰਮ੍ਰਿਤ ਛਕਣ ਵਾਲਿਆਂ ਵਿੱਚ ਖਲੋ ਤੇ ਭੜਕੇ ਮਰਜ਼ਾਦਾ ਰੱਖੇਗਾ, ਸ਼ਾਇਦ ਅੰਮ੍ਰਿਤ ਛਕਾਉਣ ਵਾਲਿਆਂ ਵਿੱਚ ਤੂੰ ਗੁਰੂ ਵਾਲੇ ਥਾਂ ਉੱਤੇ ਵੀ ਬੈਠ ਸਕਦਾ, ਤੂੰ ਗੁਰੂ ਵਾਲੀ ਪਦਵੀ ਦੇ ਉੱਤੇ ਆ ਕੇ ਤੂੰ ਅੰਮ੍ਰਿਤ ਛਕਾਉਣ ਵਾਲਿਆਂ ਵਿੱਚ ਵੀ ਸ਼ਾਮਿਲ ਹੋ ਸਕਦਾ। ਇੱਥੇ ਚੇਲਾ ਗੁਰੂ ਤੇ ਗੁਰੂ ਚੇਲਾ ਇੱਕ ਅਨੋਖੀ ਪ੍ਰਤ ਗੁਰਦੇਵ ਜੀ ਨੇ ਕਿਵੇਂ ਪਾਈ, ਆਓ ਢਾਡੀ ਜਥੇ ਦੇ ਕੋਲੋਂ ਸੁਣੀਏ। ਭਾਈ ਦਇਆ ਰਾਮ ਤੋਂ ਬਾਅਦ ਵਿੱਚ ਜਦੋਂ ਦੂਸਰੀ ਵਾਰ ਸਿਰ ਮੰਗਿਆ, ਮੱਥਾ ਟੇਕੋ ਬਾਬਾ ਧਰਮ ਚੰਦ ਨੂੰ। ਬਾਬਾ ਧਰਮ ਚੰਦ ਹਸਤਨਾਪੁਰ ਦਿੱਲੀ ਦਾ ਰਹਿਣ ਵਾਲਾ, ਅੱਜ ਵੀ ਹਸਤਨਾਪੁਰ ਨਗਰ ਦੇ ਅੰਦਰ ਉਹਨਾਂ ਦੀ ਸੰਤਾਨ ਰਹਿੰਦੀ ਆ, ਭਾਈ ਗੁਰਪ੍ਰੀਤ ਸਿੰਘ ਉਹਨਾਂ ਦੀ ਸੰਤਾਨ ਦੀ 13ਵੀਂ ਪੀੜ੍ਹੀ ਦੇ ਵਿੱਚੋਂ ਹੈ। ਪਰਿਵਾਰ ਦੇ ਉੱਤੇ ਮਹਾਰਾਜ ਦੀ ਬੜੀ ਕਿਰਪਾ ਆ, ਉਹ ਪਰਿਵਾਰ ਦੇ ਉੱਤੇ ਬੜੀ ਰਹਿਮਤ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੀ। ਸਾਰਾ ਪਰਿਵਾਰ ਗੁਰਸਿੱਖੀ ਦੇ ਰੰਗ ਵਿੱਚ ਰੰਗਿਆ ਹੋਇਆ, ਜਿਹਨਾਂ ਨੂੰ ਗੁਰੂਆਂ ਨੇ ਵਡਿਆਈਆਂ ਬਖਸ਼ੀਆਂ ਉਹਨਾਂ ਦੇ ਮੈਂ ਦਰਸ਼ਨ ਕਰਵਾ ਰਿਹਾ। ਭਾਈ ਧਰਮ ਚੰਦ ਨੂੰ ਸਤਿਗੁਰੂ ਤੰਬੂ ਦੇ ਵਿੱਚ ਲੈ ਗਏ,
ਤੰਬੂ ਦੇ ਅੰਦਰ ਕਿਆ ਖੇਡ ਵਾਪਰੀ ਇਹ ਮੈਂ ਕਵਿਤਾ ਤੋਂ ਬਾਅਦ ਵਿੱਚ ਆਪ ਨਾਲ ਸਾਂਝ ਪਾਉਣੀ ਆ। ਪਹਿਲਾਂ ਸਰਵਣ ਕਰੋ, ਜਦੋਂ ਤੀਸਰੀ ਵਾਰ ਤੰਬੂ ਤੋਂ ਬਾਹਰ ਆਏ ਤੇ ਸਤਿਗੁਰੂ ਦਾਤਾ ਜੀ ਨੇ ਜਦੋਂ ਤੀਸਰੀ ਵਾਰ ਸ਼ਰਮ ਗਿਆ ਨਾ, ਜਿਹੜੇ ਮੇਰੇ ਵਰਗੇ ਕਮਜ਼ੋਰ ਦਿਲੇ ਸਨ ਉਹਨਾਂ ਦਾ ਦਿਲ ਉੱਤੇ ਥੱਲੇ ਹੋਣਾ ਸ਼ੁਰੂ ਹੋ ਗਿਆ। ਉਹ ਸਾਰੇ ਦੌੜ ਕੇ ਸਤਿਕਾਰਯੋਗ ਮਾਤਾ ਗੁਜਰੀ ਜੀ ਦੇ ਕੋਲ ਜਾ ਕੇ ਹਾਜ਼ਰ ਹੁੰਦੇ ਆ, ਮੱਥਾ ਟੇਕਦੇ ਆ, ਨਮਸਕਾਰ ਕਰਕੇ ਕਹਿੰਦੇ ਮਾਤਾ ਜੀ ਅਨਰਥ ਹੋ ਗਿਆ, ਰਿਹਾ ਕੱਖ ਨਹੀਂ, ਬੇੜਾ ਗਰਕ ਹੋ ਗਿਆ, ਸਾਰਾ ਕੁਝ ਤਬਾਹ ਹੋ ਗਿਆ, ਜੇ ਗੁਰੂ ਸਿੱਖਾਂ ਨੂੰ ਮਾਰੇ ਤਾਂ ਭਲਾ ਕੌਣ ਬਚਾਏਗਾ, ਤੰਬੂ ਦੇ ਵਿੱਚੋਂ ਲਹੂ ਦੀਆਂ ਧਾਰਾਂ ਵਗਦੀਆਂ, ਤੰਬੂ ਦੇ ਵਿੱਚ ਲਿਜਾ ਕੇ ਸਿੱਖਾਂ ਨੂੰ ਵੱਢੀ ਜਾਂਦੇ ਆ। ਜਾ ਕੇ ਆ ਕੇ ਵੇਖੋ ਇੱਕ ਵਾਰ ਕਿਵੇਂ ਪਹਿਲਾਂ ਸਿਰ ਮੰਗਦੇ ਆ, ਪਹਿਲਾਂ ਤੇ ਜਾਪਦਾ ਸੀ ਮੰਗਦੇ ਹੀ ਆ ਕਦੇ ਵੱਢਣਗੇ ਨਹੀਂ, ਪਰ ਜਦੋਂ ਬਾਹਰ ਆਏ ਤੇ ਲਹੂ ਲਿਬੜੀ ਤਲਵਾਰ ਵੇਖ ਕੇ ਸਭ ਦੇ ਭੁਲੇਖੇ ਦੂਰ ਹੋ ਗਏ। ਸਾਰੇ ਕਹਿੰਦੇ ਕਿ ਗੁਰੂ ਨੇ ਅੰਦਰ ਬੰਦਾ ਵੱਢ ਦਿੱਤਾ, ਗੁਰੂ ਨੇ ਅੰਦਰ ਬੰਦਾ ਮਾਰ ਦਿੱਤਾ। ਕੜਾਮ ਚੌਧਰੀ ਆਪ ਹੀ ਚੋਣ ਵੀ ਕਰ ਲਈ ਕਿ ਅਗਲਾ ਗੁਰੂ ਵੀ ਆਪ ਹੀ ਬਣਾ ਲਏ ਨੇ। ਇਹਦਾ ਮਤਲਬ ਕੱਲੇ ਕੜਾਮ ਚੌਧਰੀ ਹੁਣੇ ਨੀ ਆ ਗਏ, ਉਦੋਂ ਵੀ ਬਥੇਰੇ ਸੀਗੇ, ਅੱਜ ਵੀ ਸਾਡੀ ਕੌਮ ਦੇ ਅੰਦਰ ਕੜਾਮ ਚੌਧਰੀ ਕਿਤੇ ਥੋੜੇ ਥੋੜਾ। ਬੜੇ ਸਾਧ ਸੰਗਤ ਆਪਣੇ ਆਪ ਨੂੰ ਗੁਰੂ ਦੇ ਨਾਲੋਂ ਜ਼ਿਆਦਾ ਸਿਆਣਾ ਸਮਝਦੇ ਆ। ਯਾਦ ਰੱਖਿਓ, ਸਿਆਣੇ ਹੋਣਾ ਬੜੀ ਚੰਗੀ ਗੱਲ ਹੈ, ਪਰ ਆਪਣੇ ਆਪ ਨੂੰ ਸਿਆਣੇ ਸਮਝਣਾ ਬਹੁਤ ਵੱਡੀ ਮੂਰਖ ਮਤੀ ਹੁੰਦੀ ਹੈ। ਜਿਹੜਾ ਆਪਣੇ ਆਪ ਨੂੰ ਸਿਆਣਾ ਸਮਝੇ ਉਦੋਂ ਵੱਡਾ ਮੂਰਖ ਕੋਈ ਨਹੀਂ ਹੁੰਦਾ। ਆਪੋ ਬੜੇ ਸਿਆਣੇ, ਜਾ ਕੇ ਮਾਤਾ ਗੁਜਰੀ ਜੀ ਦੇ ਕੋਲ ਕਿਵੇਂ ਫਰਿਆਦੀ ਬਣੇ, ਉਹ ਤਸਵੀਰ ਆਪ ਜੀ ਦੀ ਸੇਵਾ ਵਿੱਚ ਢਾਡੀ ਗੁਰਵਿੰਦਰ ਸਿੰਘ ਗੋਲੀ, ਢਾਡੀ ਗੁਰਪ੍ਰੀਤ ਸਿੰਘ ਪ੍ਰੀਤ, ਸ਼੍ਰੰਗੀ ਮਾਸਟਰ ਤਜਿੰਦਰ ਸਿੰਘ ਪਾਸਲਾ ਇਹੋ ਪੇਸ਼ ਕਰਦੇ ਹਨ। Ah!
ਕੰਮ ਨੂੰ ਬਚਾ ਲਵੋ ਕੰਮ ਨੂੰ ਬਚਾ ਲਵੋ
ਪਤਨੀ ਮਸੰਦਾ ਨੇ ਜਾ ਕੇ ਮਾਤਾ ਜੀ ਦੇ ਕੋਲ ਦਸਵੇਂ ਪਾਤਸ਼ਾਹ ਕਲਗੀਧਰ ਸਵਾਮੀ ਬਾਜਾਂ ਵਾਲੇ ਗੁਰਦੇਵ ਮਾਹੀ ਜੀ ਦੇ ਬਰਖਿਲਾਫ ਜੋ ਲੋਤੀਆਂ ਲਾਈਆਂ ਉਹਨੂੰ ਤੁਸੀਂ ਕਵਿਤਾ ਦੇ ਰੂਪ ਅੰਦਰ ਢਾਡੀ ਜਥੇ ਦੇ ਕੋਲੋਂ ਸ਼ਰਵਣ ਕੀਤਾ ਹੈ। ਘੜੀ ਦੀ ਸੂਈ ਆਪਣਾ ਪੰਧ ਮਕਾਉਂਦੀ ਜਾ ਰਹੀ ਹੈ, ਮੈਂ ਇੱਕ ਰਚਨਾ ਹੋਰ ਕਹਿਣੀ ਹੈ, ਉਸ ਤੋਂ ਬਾਅਦ ਵਿੱਚ ਤੁਹਾਡੇ ਕੋਲੋਂ ਖੇਮਾ ਦਾ ਜਾਚਕ ਹੋ ਜਾਣਾ। ਬਹੁਤ ਹੀ ਸਾਡੇ ਸਤਿਕਾਰਯੋਗ ਭਾਈ ਸਾਹਿਬ ਹੋਣੀ, ਭੈਣ ਜੀ ਹੋਣੀ, ਉਹ ਵੀ ਮੈਨੂੰ ਜਾਪਦਾ ਵੀ ਉਹਨਾਂ ਨੇ ਵੀ ਆਪਣੀ ਪਰਫਾਰਮੈਂਸ ਤੁਹਾਡੇ ਸਾਹਮਣੇ ਰੱਖਣੀ ਹੈ। ਸੋ ਇਸ ਲਈ ਮੈਂ ਉਹਨਾਂ ਅਤੇ ਤੁਹਾਡੇ ਵਿਚਕਾਰ ਬਹੁਤਾ ਚਿਰ ਦੀਵਾਰ ਨਾ ਬਣਦਾ ਹੋਇਆ ਆਖਰੀ ਰਚਨਾ ਕਹਿ ਕੇ ਤੁਹਾਡੀ ਅਸੀਸ ਦਾ ਪਾਤਰ ਬਣਨ ਦਾ ਯਤਨ ਕਰਨ ਲੱਗਾ। ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ, ਆਪਾਂ ਨੂੰ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਦਾ ਸੁਭਾਗਾ ਸਮਾਂ ਮਿਲਿਆ। ਮਾਈਕ ਦੀ ਕੋਈ ਥੋੜ੍ਹੀ ਜਿਹੀ ਸੈਟਿੰਗ ਦੇ ਵਿੱਚ ਮਿਸਅੰਡਰਸਟੈਂਡਿੰਗ ਇਹ ਹੋ ਗਈ ਕਿ ਭਾਈ ਸਾਹਿਬ ਹੁਣੀ ਸਾਡੀ ਬੋਲੀ ਨਹੀਂ ਸਮਝਦੇ ਅਤੇ ਉਹਨਾਂ ਦੀ ਬੋਲੀ ਸਾਨੂੰ ਥੋੜ੍ਹਾ ਜਿਹਾ ਘੱਟ ਸਮਝ ਆਉਂਦੀ ਹੈ ਅਤੇ ਉਹ ਤਾਂ ਵਿਚਾਰੇ ਤਪ ਗਏ, ਕਿਹਾ ਲਾਲ ਰੰਗ ਹੋ ਗਿਆ, ਉਹ ਵੇਖਦੇ ਪਦਲ ਹੋਇਆ ਪਿਆ ਵੀ ਕਰੀਏ ਕੀ, ਕਿਹੜੀ ਆਵਾਜ਼ ਘਟਾਉਣੀ ਹੈ ਅਤੇ ਕਿਹੜੀ ਵਧਾਉਣੀ ਆ। ਮਾਲਕ ਸੱਚੇ ਪਾਤਸ਼ਾਹ ਪਿਆਰ ਬਣਾਈ ਰੱਖਣ। ਸਤਸੰਗਤ ਆਓ ਸਰਵਣ ਕਰੀਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਇੱਕ ਅਨੋਖਾ ਕੌਤਕ ਰਚਾਇਆ, ਕਲਗੀ ਤਰਖੇੜ ਰਚਾਇਆ, ਬਾਟੇ ਵਿੱਚ ਪਾਣੀ ਪਾਇਆ, ਜਪਜੀ ਤੇ ਜਾਪ ਸਵਈਏ ਚੌਪਈ ਆਨੰਦ ਪੜਾਇਆ। ਬਾਟੇ ਵਿੱਚ ਫਿਰਦਾ ਵੇਖੋ ਖੰਡਾ ਦੋ ਧਾਰਾ ਹੈ, ਅੰਮ੍ਰਿਤ ਨੂੰ ਛਕਣ ਦਾ ਸੰਗਤੇ ਵੱਖਰਾ ਨਜ਼ਾਰਾ ਹੈ। ਇਹ ਅੰਮ੍ਰਿਤ ਦਾ ਬਾਟਾ ਕਿਵੇਂ ਤਿਆਰ ਹੋਇਆ ਇਹ ਨਿੱਕੀ ਜੀ ਗੱਲ ਆਪ ਜੀ ਦੀ ਸੇਵਾ 'ਚ ਕਹਿ ਰਹੇ। ਅੱਜ ਤੋਂ ਪਹਿਲਾਂ ਗੁਰੂ ਦੀਖਿਆ ਕੇਵਲ ਤੇ ਕੇਵਲ ਸਤਿਗੁਰੂ ਮਹਾਰਾਜ ਇਕੱਲੇ ਦਿੰਦੇ ਸਨ ਅਤੇ ਅੱਜ ਸਤਿਗੁਰਾਂ ਨੇ ਅਨੋਖਾ ਇਨਕਲਾਬ ਲਿਆਂਦਾ ਕਿ ਅੱਜ ਤੋਂ ਬਾਅਦ ਵਿੱਚ 1699 ਦੀ ਵਿਸਾਖੀ ਤੋਂ ਬਾਅਦ ਵਿੱਚ ਜੇ ਕੋਈ ਬੰਦਾ ਦਸਵੇਂ ਪਾਤਸ਼ਾਹ ਨੂੰ ਗੁਰੂ ਧਾਰਨ ਵਾਸਤੇ ਆਉਂਦਾ ਹੈ, ਆ ਕੇ ਬੇਨਤੀ ਕਰਦਾ ਕਿ ਮਹਾਰਾਜ ਮੈਂ ਗੁਰਧਾਰਨਾ ਕਰਨੀ ਆ, ਅਤੇ ਦਸਵੇਂ ਪਾਤਸ਼ਾਹ ਕਹਿੰਦੇ ਕਿ ਪੰਜ ਪਿਆਰੇ ਸਾਹਿਬਾਨਾਂ ਨੂੰ ਬੇਨਤੀ ਕਰਦੇ ਕਿ ਉਹ ਖੰਡੇ ਬਾਟੇ ਦੀ ਪੌਲ ਤਿਆਰ ਕਰਨ। ਇਹਦਾ ਮਤਲਬ ਹੈ ਸਤਿਗੁਰੂ ਮਹਾਰਾਜ ਇਕੱਲੇ ਫਿਰ ਪੌਲ ਦੇਣਾ ਹੀ ਬੰਦ ਕਰ ਗਏ। ਬਿਨ ਗੁਰੂ ਦੀਖਿਆ ਨਹੀਂ ਗਿਆਨ, ਗੁਰੂ ਦੀ ਦੀਖਿਆ ਤੋਂ ਬਿਨਾਂ ਤਾਂ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ ਅਤੇ ਗੁਰੂ ਦੀ ਦੀਖਿਆ ਲੈਣੀ ਕਿੰਨੀ ਕੁ ਜ਼ਰੂਰੀ ਆ ਸਾਡੇ ਧਰਮ ਦੇ ਅੰਦਰ। ਜਿਹੜੇ ਰਹਿਤਨਾਮੇ ਪੜ੍ਹੀਏ, ਰਹਿਤਨਾਮਿਆਂ ਦਾ ਪਵਿੱਤਰ ਬਚਨ ਹੈ, ਪ੍ਰਥਮੇ ਰਹਿਤ ਦੇ ਜਾਨ ਖੰਡੇ ਕੀ ਪੌਲ ਛਕੇ। ਕਹਿੰਦੇ ਸਭ ਤੋਂ ਪਹਿਲੀ ਰਹਿਤ ਇਹ ਆ ਕਿ ਖੰਡੇ ਬਾਟੇ ਦੀ ਪੌਲ ਲੈਣੀ ਚਾਹੀਦੀ। ਇਹ ਜਿਹੜਾ ਬਾਟਾ ਆ ਨਾ, ਆ ਜਿਵੇਂ ਆਪਾਂ ਮਹਾਰਾਜ ਦੇ ਹਜ਼ੂਰੀ ਦੇ ਵਿੱਚ ਵੀ ਪਾਏ ਦੇ ਦਰਸ਼ਨ ਕਰਦੇ ਹਾਂ, ਇਹ ਬਾਟਾ ਸਾਡੇ ਭਾਰਤ ਦੇ ਫਕੀਰਾਂ ਨੇ ਭੀਖ ਮੰਗਣ ਵਾਸਤੇ ਵਰਤਿਆ। ਭਾਰਤ ਦੇ ਫਕੀਰਾਂ ਨੇ ਭੀਖ ਮੰਗ ਮੰਗ ਕੇ ਸਤ ਸੰਗਤ ਭੀਖ ਵਿੱਚੋਂ ਮਿਲੀ ਦੌਲਤ ਨੂੰ ਸ਼ਰਾਬਾਂ ਦੇ ਵਿੱਚ ਉਡਾਇਆ ਅਤੇ ਬਾਟਾ ਗੰਦਗੀ ਵਿੱਚ ਸੁੱਟ ਦਿੱਤਾ। ਮਾਨੋ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਭਾਈ ਲੈਣਿਆ, ਆ ਬਾਟਾ ਗੰਦਗੀ ਦੇ ਚਿੱਕੜ ਵਿੱਚੋਂ ਚੱਕ, ਅਤੇ ਬਾਟਾ ਗੰਦਗੀ ਦੇ ਚਿੱਕੜ ਵਿੱਚੋਂ ਚੱਕਵਾਇਆ ਅਤੇ ਅੱਜ ਦਸਵੇਂ ਬਾਪੂ ਨੇ ਬਾਟੇ ਨੂੰ ਐਡਾ ਮਾਰ ਦੇਣਾ ਕਿ ਜੇ ਕੋਈ ਅੰਮ੍ਰਿਤ ਛਕ ਲੈਂਦਾ ਨਾ, ਉਹ ਕਹਿੰਦਾ ਹੀ ਨਹੀਂ ਕਿ ਮੈਂ ਗੁਰੂ ਗੋਬਿੰਦ ਸਿੰਘ ਦਾ ਅੰਮ੍ਰਿਤ ਛਕਿਆ, ਉਹ ਕਹਿੰਦਾ ਨਹੀਂ ਕਿ ਪੰਜਾਂ ਪਿਆਰਿਆਂ ਦਾ ਅੰਮ੍ਰਿਤ ਛਕਿਆ, ਉਹ ਸਗੋਂ ਕਹਿੰਦਾ ਖੰਡੇ ਬਾਟੇ ਦੀ ਪਹੁਲ ਲਈ ਆ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਇਹ ਬਾਟੇ ਨੂੰ ਕਿੰਨਾ ਮਾਣ ਮਹਾਰਾਜ ਨੇ ਦਿੱਤਾ ਹੈ। ਆਓ ਸਤਿਗੁਰੂ ਦਾਤਾ ਜੀ ਦੇ ਦਰਸ਼ਨ ਕਰੀਏ। ਪਹਿਲਾਂ ਕਿਵੇਂ ਚਰਨ ਪਹੁਲ ਜਿਹੜੀ ਆਪਾਂ ਸ਼ਬਦ ਵਰਤਦੇ ਹਾਂ, ਚਰਨ ਪਹੁਲ ਮਹਾਰਾਜ ਦਿੰਦੇ ਸਨ। ਅਸਲ ਮੈਂ ਇਹਨਾਂ ਵਿੱਚ ਭਾਈ ਗੁਰਦਾਸ ਜੀ ਦੀ ਪੰਗਤੀ ਹੈ ਕਿ ਗੁਰੂ ਸਾਹਿਬ ਜੀ ਕਿਵੇਂ ਪਹਿਲਾਂ ਗੁਰਦਿੱਖਿਆ ਦਿੰਦੇ ਸਨ, ਉਹ ਉਹਨਾਂ ਦੀ ਜਿਹੜੀ ਪੰਗਤੀ ਆ ਨਾ, ਉਹਦੇ ਅਰਥ ਕਰਨ ਲੱਗਿਆ ਕਈ ਵਿਦਵਾਨਾਂ ਨੇ ਟੱਪਲਾ ਖਾਧਾ, ਕਈ ਵਿਦਵਾਨਾਂ ਨੇ ਟੱਪਲਾ ਖਾਧਾ, ਚਰਨ ਧੋਏ ਰਹਿਰਾਸ ਕਰ, ਚਰਨਾਮ੍ਰਿਤ ਗੁਰਸਿੱਖਾਂ ਪਲਾਇਆ। ਇਹਦੇ ਅਰਥ ਬਹੁਤਿਆਂ ਇਹ ਕਰੇ ਕਿ ਸਤਿਗੁਰੂ ਸਾਹਿਬ ਆਪਣੇ ਪੈਰ ਧੋ ਕੇ, ਪੈਰਾਂ ਦਾ ਧੋਣ ਜਿਹੜਾ ਪਾਣੀ ਸੀ ਉਹ ਅੰਮ੍ਰਿਤ ਸਿੱਖਾਂ ਨੂੰ ਛਕਾਉਂਦੇ ਸਨ। ਅਸਲ ਵਿੱਚ ਇੱਦਾਂ ਨਹੀਂ, ਜਿਹੜਾ ਚਰਨ ਹੈ, ਚਰਨ ਸ਼ਬਦ ਕੀ ਆ, ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਪੁੱਛੀਏ। ਸਤਿਗੁਰੂ ਦੇ 680 ਅੰਗ ਦੇ ਉੱਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬੰਧਿਓ ਪਾਲ। ਗੁਰੂ ਦੀ ਬਾਣੀ, ਗੁਰੂ ਦੇ ਸ਼ਬਦ ਹੀ ਗੁਰੂ ਦੇ ਚਰਨ ਹੈ। ਇਹਦਾ ਮਤਲਬ ਪਹਿਲੇ ਸਤਿਗੁਰੂ ਵੀ ਬਾਣੀ ਹੀ ਘੋਲ ਕੇ ਪੜਾਉਂਦੇ ਨੇ ਅਤੇ ਦਸਵੇਂ ਜਾਮੇ ਨੇ ਵੀ ਪੰਜਾਂ ਪਿਆਰਿਆਂ ਸਾਹਮਣੇ ਬਾਣੀ, ਪੰਜ ਪਿਆਰੇ ਸਾਹਿਬਾਨਾਂ ਦੇ ਰਾਹੀਂ ਬਾਣੀ ਘੋਲ ਕੇ ਹੀ ਪਲਾਈ ਹੈ। ਬਾਟੇ ਵਿੱਚ ਪਾ ਕੇ ਪਾਣੀ, ਪਾਣੀ ਵਿੱਚ ਪਾ ਕੇ ਬਾਣੀ, ਬਾਣੀ ਤਾਂ ਹੀ ਘੋਲ ਕੇ ਪਲਾਇਆ ਬਾਜਾਂ ਵਾਲੇ। ਗੁਰਦੇਵ ਜੀ ਨੇ ਜਿਹੜੀ ਕਿਰਪਾ ਕੀਤੀ ਉਹਦੀ ਆਖਰੀ ਗੱਲ ਆਖਰੀ ਕਵਿਤਾ ਵਿੱਚ ਆਪ ਜੀ ਦੀ ਸੇਵਾ ਦੇ ਵਿੱਚ ਕਹਾਉਣ ਲੱਗਾ। ਸਤ ਸੰਗਤ, ਤੰਬੂ ਦੇ ਅੰਦਰ ਕਿਆ ਹੋਇਆ, ਇਹ ਬਹੁਤ ਵੱਡਾ ਰਹੱਸ ਆ, ਇਹ ਰਹੱਸ ਰਹਿੰਦੀ ਦੁਨੀਆਂ ਤੱਕ ਰਹੱਸ ਹੀ ਰਹੇਗਾ। ਇਹਦਾ ਅੰਦਰਲਾ ਭੇਦ ਛਿਆਂ ਜਾਣਿਆਂ ਵਿੱਚੋਂ ਕਿਸੇ ਨੇ ਆ ਕੇ ਖੋਲ੍ਹਿਆ ਨਹੀਂ, ਪੰਜ ਪਿਆਰੇ ਸਾਹਿਬਾਨਾਂ ਨੇ ਵੀ ਕਿਸੇ ਕੋਲ ਕੋਈ ਵਚਨ ਨਹੀਂ ਕੀਤਾ ਅਤੇ ਸਤਿਗੁਰੂ ਸਾਹਿਬ ਨੇ ਵੀ ਕਿਸੇ ਕੋਲ ਕੋਈ ਵਚਨ ਨਹੀਂ ਕੀਤਾ। ਤੰਬੂ ਦੇ ਅੰਦਰ ਕਿਆ ਖੇਡ ਵਾਪਰੀ, ਜਾਂ ਕਰਤਾ ਸੇਠੀ ਕੋ ਸਾਜੇ, ਆਪੇ ਜਾਣੇ ਸੋਈ, ਸਤਿਗੁਰੂ ਮਹਾਰਾਜ ਆਪ ਜਾਣਦੇ। ਕਈ ਵਿਦਵਾਨ ਕਹਿੰਦੇ ਕਿ ਤੰਬੂ ਦੇ ਅੰਦਰ ਝਾਤੀ ਮਾਰ ਲਈਏ। ਮੇਰਾ ਯਕੀਨ ਹੈ, ਹੋ ਸਕਦਾ ਤੁਹਾਨੂੰ ਗੱਲ ਚੰਗੀ ਨਾ ਲੱਗੀ ਹੋਵੇ, ਚੰਗੀ ਸ਼ਾਇਦ ਨਾ ਲੱਗੇ, ਕਿ ਬਾਪੂ ਨੇ ਦੂਰੇ ਪਰਦਿਆਂ ਵਾਲਾ ਤੰਬੂ ਲਗਵਾਇਆ, ਸਾਡੇ ਕੋਲੋਂ ਪਰਦਾ ਕੀਤਾ
ਤੇ ਪਰ ਸਾਨੂੰ ਕਿੱਥੇ ਅਧਿਕਾਰ ਮਿਲਿਆ ਕਿ ਆਪਾਂ ਤੰਬੂ ਪਾੜ ਕੇ ਅੰਦਰ ਝਾਤੀਆਂ ਮਾਰੀਏ। ਜੇ ਸਤਿਗੁਰਾਂ ਨੇ ਪਰਦਾ ਕੀਤਾ ਤੇ ਸਾਨੂੰ ਪਰਦਾ ਨਹੀਂ ਚੱਕਣਾ ਚਾਹੀਦਾ। ਬਸ ਇਸ ਗੱਲ ਨੂੰ ਆਪਣੀ ਦਿਲ ਦੀ ਡਾਇਰੀ ਦੇ ਉੱਤੇ ਲਿਖਿਓ, ਤੰਬੂ ਦੇ ਅੰਦਰ ਕਿਆ ਖੇਡ ਵਾਪਰੀ ਇਹ ਸਤਿਗੁਰੂ ਆਪ ਜਾਣਦੇ ਆ। ਉਹ ਮੁਰਦਿਆਂ ਨੂੰ ਜੀਵਨ ਬਖਸ਼ਣ ਵਾਲੇ ਆ, ਉਹ ਬਿਨਾਂ ਸਾਹਾਂ ਤੋਂ ਜਿਉਂਦੇ ਰੱਖਣ ਵਾਲੇ ਆ, ਉਹ ਮ੍ਰਿਤਕ ਕੋਈ ਜੀਵਾਲਣ ਹਾਰ ਏਦਾਂ ਦੀ ਅਵਸਥਾ ਵਾਲੇ ਵੀ ਆ। ਪਰ ਇਸ ਗੱਲ ਉੱਤੇ ਆਪਾਂ ਕੋਈ ਬਹਿਸ ਨਾ ਕਰੀਏ ਕਿ ਅੰਦਰ ਕੀ ਹੋਇਆ। ਅੰਦਰਲੀ ਖੇਡ ਭਾਈ ਦਇਆ ਸਿੰਘ ਹੁਣਾਂ ਨੂੰ ਕੀ ਭਾਈ ਮਨੀ ਸਿੰਘ ਸਾਹਿਬ ਹੁਣਾਂ ਨੇ, ਭਾਈ ਨੰਦ ਲਾਲ ਜੀ ਹੁਣਾਂ ਨੇ, ਭਾਈ ਘਨੱਈਆ ਜੀ ਹੁਣਾਂ ਨੇ ਕਦੇ ਪੁੱਛਿਆ ਨਹੀਂ ਹੋਊਗਾ ਕਿ ਭਾਈ ਹਿੰਮਤ ਸ਼ਾਹ ਅੰਦਰ ਕੀ ਵਾਪਰਿਆ ਸੀ, ਸਾਨੂੰ ਦੱਸ ਦਿਓ। ਪਰ ਛਿਆਂ ਜਾਣਿਆਂ ਵਿੱਚੋਂ ਕਿਸੇ ਨੇ ਬਾਹਰ ਆ ਕੇ ਕੋਈ ਉਗ ਸੋਗੀ ਨਹੀਂ ਕੱਢੀ। ਛਿਆਂ ਜਾਣਿਆਂ ਨੇ ਕਿਸੇ ਨੂੰ ਕੁਛ ਨਹੀਂ ਦੱਸਿਆ। ਉਦੋਂ ਦੱਸਣਾ ਤੇ ਗੱਲ ਵੱਖਰੀ ਆ। ਗੁਰਸਿੱਖੋ ਆਖਰੀ ਸ਼ਬਦ ਕਹਿੰਦਾ ਕਿ ਅੱਜ ਵੀ ਜਦੋਂ ਖੰਡੇ ਬਾਟੇ ਦੀ ਪੌਲ ਤਿਆਰ ਹੁੰਦੀ ਆ ਨਾ, ਕਿਤੇ ਸਮਾਂ ਬਣੇ ਉਸ ਥਾਂ ਦੇ ਲਾਗੇ ਵੀ ਜਾ ਕੇ ਕੋਈ ਵੇਖ ਲਵੇ ਤੇ ਚਾਰੇ ਪਾਸੇ ਪਹਿਰਾ ਲੱਗਿਆ ਹੁੰਦਾ, ਉਹਦੀਆਂ ਤਾਕੀਆਂ ਦਰਵਾਜ਼ੇ ਕਮਰੇ ਦੇ, ਜਿਸ ਕਮਰੇ ਦੇ ਵਿੱਚ ਖੰਡੇ ਬਾਟੇ ਦੀ ਪੌਲ ਤਿਆਰ ਪੰਜ ਪਿਆਰੇ ਸਾਹਿਬਾਨ ਕਰਦੇ ਹਨ, ਉਹਦੀਆਂ ਤਾਕੀਆਂ ਵੀ ਭੇੜ ਦਿੱਤੀਆਂ ਜਾਂਦੀਆਂ, ਪਰਦੇ ਲਾ ਦਿੱਤੇ ਜਾਂਦੇ ਨੇ, ਦਰਵਾਜ਼ੇ ਲਾ ਦਿੱਤੇ ਜਾਂਦੇ ਨੇ, ਬਾਹਰ ਕਿਰਪਾਨ ਧਾਰੀ ਗੁਰਸਿੱਖਾਂ ਦਾ ਪਹਿਰਾ ਲਗਵਾ ਦਿੱਤਾ ਜਾਂਦਾ, ਕੋਈ ਅੰਦਰ ਝਾਤੀ ਨਾ ਮਾਰੇ। ਤੇ ਜੇ ਆਪਾਂ ਹੁਣ ਵੀ ਨਹੀਂ ਝਾਤੀ ਮਾਰ ਸਕਦੇ ਫਿਰ 1699 ਦੇ ਦੂਰੇ ਪਰਦਿਆਂ ਵਿੱਚੋਂ ਆਪਾਂ ਝਾਤੀ ਮਾਰਨ ਦਾ ਕਿੱਥੇ ਹੱਕ ਰੱਖਦੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਹੈ, ਜਿਹੜਾ ਤੰਬੂ ਪਾੜ ਕੇ ਅੰਦਰ ਤੁਹਾਡਾ ਧਿਆਨ ਲੈ ਕੇ ਜਾਂਦਾ ਨਾ, ਮੇਰੇ ਉਸਤਾਦ ਬਾਬੂ ਸੋਹਣ ਸਿੰਘ ਸੀਤਲ ਜੀ ਕਹਿੰਦੇ ਹੁੰਦੇ ਸੀ, ਉਹ ਪੜ੍ਹਿਆ ਲਿਖਿਆ ਬੇਵਕੂਫਿਆ, ਉਹ ਪੜ੍ਹਿਆ ਲਿਖਿਆ ਬੇਵਕੂਫ ਹੈ, ਇਸ ਤੋਂ ਜ਼ਿਆਦਾ ਹੋਰ ਕੁਝ ਨਹੀਂ ਕਵਾਂਗਾ। ਆਹ ਸੱਚੇ ਪਾਤਸ਼ਾਹ ਜੀ ਨੇ ਤੰਬੂ ਦੇ ਬਾਹਰ ਜਿਹੜੀ ਖੇਡ ਰਚਾਈ ਉਹਦੇ ਦਰਸ਼ਨ ਕਰਦੇ, ਤੰਬੂ ਦੇ ਅੰਦਰ ਕੀ ਹੋਇਆ ਇਸ ਗੱਲ ਨੂੰ ਸਤਿਗੁਰੂ ਤੇ ਛੱਡ ਦਿਓ। ਤੰਬੂ ਦੇ ਬਾਹਰ ਜੋ ਕੁਝ ਹੋਇਆ ਨਾ ਉਹਦੇ ਕੋਲੋਂ ਆਪਾਂ ਬੜਾ ਕੁਝ ਸਿੱਖ ਸਕਦੇ ਹਾਂ। ਤੰਬੂ ਦੇ ਬਾਹਰ ਕਿਹੜੀਆਂ ਖੇਡਾਂ ਵਾਪਰੀਆਂ, ਉਹਨਾਂ ਖੇਡਾਂ ਵਿੱਚੋਂ ਖੇਡ ਹੈ ਜਦੋਂ ਛੇਵੀਂ ਵਾਰ ਤੰਬੂ ਤੋਂ ਬਾਹਰ ਆਏ ਤੇ ਉਦੋਂ ਇਕੱਲੇ ਨਹੀਂ, ਉਹ ਪੰਜ ਪਿਆਰੇ ਸਾਹਿਬਾਨ ਵੀ ਨਾਲ ਆਏ। ਇਉਂ ਜਾਪਦਾ ਸੀ ਜਿਵੇਂ ਸਟੇਜ ਦੇ ਉੱਤੇ 6 ਦਸ਼ਮੇਸ਼ ਪਿਤਾ ਖਲੋਤੇ ਹੁੰਦੇ, ਜਿਵੇਂ 6 ਦਸ਼ਮੇਸ਼ ਪਿਤਾ ਸਟੇਜ ਦੇ ਉੱਤੇ ਖਲੋਤੇ ਹੋਣ। ਸਤਿਗੁਰੂ ਕਹਿੰਦੇ ਕੱਲ ਨੂੰ ਖੰਡੇ ਬਾਟੇ ਦੀ ਪੌਲ ਤਿਆਰ ਹੋਵੇਗੀ, ਇਹਨਾਂ ਪੰਜਾਂ ਨੂੰ ਅੰਮ੍ਰਿਤ ਛਕਾਇਆ ਜਾਵੇਗਾ, ਫਿਰ ਮੈਂ ਵੀ ਇਹਨਾਂ ਦੇ ਕੋਲੋਂ ਅੰਮ੍ਰਿਤ ਪਾਨ ਕਰਾਂਗਾ। ਦਇਆ ਰਾਮ ਦਇਆ ਸਿੰਘ ਬਣ ਜਾਏਗਾ, ਧਰਮਦਾਸ ਧਰਮ ਸਿੰਘ ਬਣ ਜਾਏਗਾ, ਹਿੰਮਤ ਰਾਏ ਹਿੰਮਤ ਸਿੰਘ ਬਣ ਜਾਏਗਾ, ਮੁਕਮ ਚੰਦ ਮੁਕਮ ਸਿੰਘ ਬਣ ਜਾਏਗਾ, ਸਾਹਿਬ ਰਾਏ ਭਾਈ ਸਾਹਿਬ ਸਿੰਘ ਬਣ ਜਾਣਗੇ। ਤੇ ਜੇ ਅਕਾਲ ਪੁਰਖ ਨੇ ਕਿਰਪਾ ਕੀਤੀ ਮੈਂ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਨ ਵਾਸਤੇ ਇਹਨਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ। ਲਓ ਜੀ, ਪੰਜਾਂ ਨੂੰ ਅੰਮ੍ਰਿਤ ਛਕਾ ਕੇ ਆਪ ਹੱਥ ਬੰਨ ਕੇ ਕਹਿੰਦੇ ਆ ਕਿ ਕਿਰਪਾ ਕਰੋ ਪੰਜ ਪਿਆਰੇ ਸਾਹਿਬਾਨ, ਮੈਂ ਵੀ ਕਿਤੇ ਗੋਬਿੰਦ ਰਾਏ ਨਾ ਰਹਿ ਜਾਵਾਂ। ਅੱਜ ਕਈ ਸਾਡੇ ਵੀਰ ਤੇ ਭੈਣਾਂ ਕਹਿੰਦੇ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਮਨ ਸਾਫ ਚਾਹੀਦਾ। ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਮਨ ਤੇ ਸਾਫ ਹੀ ਚਾਹੀਦਾ, ਪਰ ਕਿਤੇ ਆਪਣੇ ਆਪ ਕੋਲੋਂ ਪੁੱਛ ਕੇ ਵੇਖੋ, ਆਪਣਾ ਮਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲੋਂ ਜ਼ਿਆਦਾ ਸਾਫ ਤਾਂ ਨਹੀਂ ਹੋ ਸਕਦਾ। ਗੁਰੂ ਗੋਬਿੰਦ ਸਿੰਘ ਦਾ ਮਨ ਕਿੰਨਾ ਕਾਲਾ, ਜਿਹੜਾ ਪੰਜ ਪਿਆਰੇ ਸਾਹਿਬਾਨਾਂ ਮੂਹਰੇ ਝੋਲੀ ਅੱਡ ਕੇ ਕਹਿੰਦੇ ਆ ਕਿ ਮੇਰੇ ਉੱਤੇ ਵੀ ਕਿਰਪਾ ਕਰ ਦਿਓ, ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ ਦਿਓ। ਜੇ ਗੁਰੂ ਵਾਸਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ, ਫਿਰ ਸਾਡੇ ਤੁਹਾਡੇ ਵਾਸਤੇ ਕਿੰਨਾ ਕੁ ਜ਼ਰੂਰੀ ਹੈਗਾ, ਕਿੰਨਾ ਕੁ ਨਹੀਂ ਹੈਗਾ, ਇਹ ਥੋੜ੍ਹਾ ਜਿਹਾ ਆਪਣੇ ਦੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਵੇਖ, ਆਪਣੇ ਮਨ ਜ਼ਰੂਰ ਝਾਤੀ ਮਾਰਵੀਂ। ਇਹ ਦਿਨ ਮਨਾਏ ਸਭਲੇ ਤਾੜੀ ਹੈ, ਜਿਨ ਕੋ ਮੰਨਤੇ ਹੋ ਉਨਕੀ ਬਾਤ ਵੀ ਮਾਨੋ। ਦਸਮ ਪਾਤਸ਼ਾਹ ਨੇ 1699 ਦੀ ਵਿਸਾਖੀ ਮੌਕੇ ਕਿਵੇਂ ਪੰਥ ਦੀ ਸਾਜਨਾ ਕੀਤੀ, ਜਿਹੜਾ ਵਚਨ ਕਿਹਾ ਸੀ ਨਾ ਕਿ ਆਗਿਆ ਭਾਈ ਅਕਾਲ ਕੀ ਤਬਾ ਚਲਾਇਓ ਪੰਥ, ਅਕਾਲ ਪੁਰਖ ਦੀ ਆਗਿਆ ਨਾਲ ਕਿਵੇਂ ਪੰਥ ਸਾਜਿਆ, ਇਹ ਪੰਥ ਦਾ ਸਾਜਨਾ ਦਿਵਸ ਆਪਾਂ ਮਨਾ ਰਹੇ ਹਾਂ, ਕਿਵੇਂ ਪੰਥ ਸਾਜਿਆ ਗਿਆ। ਢਾਡੀ ਜਥੇ ਦੇ ਕੋਲੋਂ ਆਖਰੀ ਕਵਿਤਾ ਵਿੱਚ ਹੇ ਇਉਂ ਸਰਵਣ ਕਰੋ, ਹਾ
धर दे चौज लिया रे खंडे दी तार विचों गुराने साजे पंज प्यारे खंडे दी तार विचों गुराने साजे पंज प्यारे ਮੋੜ ਦਿੱਤਾ
ਅਸੀਂ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ ਤੇ ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ ਇੱਕ ਹੱਥ ਮਾਲਾ ਤੇ ਦੂਜੇ ਤਲਵਾਰ ਦੇ ਕੇ ਤੇ ਭਗਤੀ ਸ਼ਕਤੀ ਨੂੰ ਕੱਠਿਆ ਜੋੜ ਦਿੱਤਾ ਤੇ ਭਗਤੀ ਸ਼ਕਤੀ ਨੂੰ ਕੱਠਿਆ गोबिंद सिंह नाम कहाऊ ऐसे गुरु को बल बल जाइए आप मुकत मोहे तारे ऐसे महान सतगुरु नो नमस्कार करिए गुरु बाले बढ़िए सारी संगत नू मैं बेनती करदा है कि भाई अप्रो मनाए ताली सफले के आप सतगुरु दे नाल जुड़ सकीए बहुत बहुत धन्यवाद करदा भाई साहब भाई जतेंद्र सिंह जी शेरगल साहब जेडे के बड़े चंगे सरंगी मास्टर ने इंग्लैंड की धरती से उन्होंने अज दे इस प्रोग्राम दे विच बहुत वड्डियां सेवावां कमाईआं ज्ञानी हरभजन सिंह उन्हां दे नाल तालमेल करके ढाडी जथे नू इस प्रोग्राम का हिस्सा बनने का समा गुरु की कृपा नाल दिता है वीर जतेंद्र सिंह जी शेरगल उन्हां दा जिथे धन्यवाद उत्थे बहुत बहुत धन्यवाद ज्ञानी हरभजन सिंह जी उन्हां दा इन्हां ने बहुत टैलीफोन किए बड़ा इन्हां ने प्रेम जताया बड़े अपनत दिखाई सतगुरु जी प्रेम बनाई रखन सारी प्रबंधक कमेटी ने बहुत प्यार दिता मैं आप जी ने प्यार पूरे सिर चुकाउंदा हां वीर भुपिंदर सिंह होनी वीर बलजोत सिंह होनी सरबजीत सिंह होनी इन्हां तिन्हां दा आपस में बड़ा प्रेम है ये जिथे जाते ने कट्ठे जाते ने दाता ये प्यार बनाई रखे सारी संगत ने बहुत प्रेम दिता है सब का मैं कर्जदार है अगला प्रोग्राम तुहानू सत्कारयोग सैकटरी साहब दसणगे साढ़े को थोड़े चिर में बहुत गलतियां हो गई हो इस गल की असं हाथ जोड़ के तुहाडे कोलों खिमा मंगदे हैं इधरले पासे ढाडी साथी गुरप्रीत सिंह प्रीत बंगा शहर के लागे पिंड बीसला उतों है इधरले पासे ढाडी साथी गुरविंदर सिंह गोल्डी मोगा शहर के लागे पिंड है लंडे के उतों है सरंगी मास्टर दलजिंदर सिंह जी पासला पासला पिंड गुराया शहर के कोल है ते दास हम अवगुण परे एक गुण नाही सरूप सिंह कड़ियाणा पिंड ते डाखाना कड़ियाणा तहसील फलौर जिला जलंधर तुहाडा सब का बहुत बहुत धन्यवाद सारी संगत साडियां गलतियां दे उत्ते रहमत दा पर्दा पा के अगला प्रोग्राम प्रबंधकां कोलों सुनो सारे जने गज बज के कहो जी नानक नाम चढ़दी कला तेरे भाणे सरबत दा भला वाहेगुरु जी का खालसा वाहेगुरु जी की फतेह बोले सो निहाल
वाहिगुरु जी का खालसा वाहिगुरु जी की फतेह। सुसाध संगत जी भाई विजय सिंह जी गुरु घर दे सकत्तर साहबान संगत दे सन्मुख हो रहे हैं। सो साडे वड्डे भाग हैं कि साडे वास्ते इंडिया की धरती तो चल के भाई सरूप सिंह जी कंडियाला जिन्हों का बहुत ही सुलझा हुआ ढाडी जत्था संगत दे सन्मुख होया है ते धन गुरु गोबिंद सिंह महाराज दे इतिहास दे नाल पूरा प्रसंग संगत दे नाल सांझा कीता है। भाई सरूप सिंह जी कंडियाला उन्होंने ढाडी जथेदार दास वालों बहुत बहुत धनवाद है। गुरु नानक गुरुद्वारा साहब की समुची प्रबंधक कमेटी धनवाद करती है ते माफी भी चाहते हैं क्योंकि सिख संगतां क्योंकि मेले दे विच ज़्यादा स्टॉलां दे विच ज़्यादा मिक्स हो गई संगत ते दरबार साहब वाल बहुत ज़्यादा संगत जिहड़ी है वह नहीं आई ते असी जिहड़े नौजवान साडे ने हले बिल्कुल नौजवान नवे हन ये पहली बारी इन्होंने ऑर्गेनाइज प्रोग्राम किया इत्थे बाहर ते कुछ गलतियां कुछ खामियां कुछ रह जांदियां हन वह अगले वाले समागमों के दूर की जाएगियां ता जो होर जिहड़ा समागम है चढ़ती कला दे विच हो सके। सो भाई सरूप सिंह जी कंडियाला उन्होंने ढाडी जथेदार असी बहुत बहुत धन्यवाद करते हैं क्योंकि 8-9 घंटे सत्संग की बस में आने लग जाते हैं तो 8-9 घंटे वापस जाने लग जाने हैं तो पूरी वीक का समागम जिहड़ा है उधर के गुरद्वारे तो कुरबान करके भाई साहब जी स्पैशल दास की बेनती प्रवान करके इतने पहुंचे सन। सो मैनू पता है कि भाई साहब जी हुणां नूं असीं पद्दी सूरा सिंह जो गढ़शंकर के लागे एक पिंड है उत्थे मैं भाई साहब नूं आप लाइव सुनिया हजारां की तादाद दे विच संगत सुन आउंदी है। सो बेशक इस स्कॉटलैंड दे विच साडे नौजवान वीर सिखी के जिहड़े बूटे नूं हरा भरा रखने वास्ते उपराला कर रहे हैं सो उन्होंने काफ़ी कुछ जिहड़े जतन किए हैं बेशक दी पंजाब वर्गा माहौल तो नहीं बनता वीर जी पर सतगुरु की कृपा है फिर भी जिहड़ा ये इस धरती पर नौजवान ने उपराला करना ये भी शलाघा योग है। सो बड़े सुरीले नौजवान वीर ते बड़ी कमाल की जिहड़ी ढाडी कला नूं प्रफुल्लित जिन्होंने इत्थे आके दिखाया सतसंग जी वो काबिले तारीफ है ये नौजवान वीर क्योंकि जिन्होंने सुर का ज्ञान है वो भी दस सकता ना। सो महाराज की बड़ी कृपा ढाड सरंगी दे नाल अनमोल कीर्तन इन्होंने जो इत्थे ढाडी वारां गा के संगतां नूं निहाल कीता है सो काबिले तारीफ है ते सतगुरु इस ढाडी जथे नूं चढ़दी कला बख्शे हर मैदान फतेह बख्शे देसां प्रदेशां विच इसे तरह सिक्खी का प्रचार करते रहन जी। आओ अगला प्रोग्राम गुरु घर के स्टेज सकत्तर भाई साहब भाई विजय सिंह पासों सरवण करिए जी। भुल चुक दी खिमा वाहिगुरु जी का खालसा वाहिगुरु जी। बहुत बहुत धन्यवाद अपने वीर सरूप सिंह जी उन्होंने जथे का असं माफ़ी चाहते हैं क्योंकि वो ऐसे एक मिक्सअप हो गए थी वो अपने फर्स्ट मिनिस्टर से लेट हो गए सन उन्हें आने इस करके उन्हें टाइम ओवरलैप हो गया सी ते संगत नूं असीं बेनती करते जी बार आवाज़ जाती पी है कि जरूर तुसीं कुछ ना कुछ समा कटो हुण जिस तौर तुसीं देख बैठे हो वो करके आना अपना जो खाला बाबा जीत सिंह खाला जरा करके बच्चे वो भी मेरे ख्याल उन्होंने भी भोग पैचल है तो हम आज दीवान चाहो तो अपने हूँ जसदीप कौर अरदजीत सिंह जी जो कृपा द ब्लैसिंग उन्होंने जथे वालों कुछ कीर्तन का सरवण करो गुरु महाराज बख्शिश प्राप्त करो। सो गुलाब सिंह भी बाहर गए वो भी जे बेनती कर सकते संगत जरूर दीवान चाहिए हाजिर करो इस जो ढाडिया का नहीं तुम शायद सुनिया पर आवाज बाहर जाती पी फिक्र गुरु भाई साहब आवाज बाहर जाती पी सारे वैसे जो अपने संगत सुन दिया पे ने अपने लोकल जो सुनते पे ने मेरे ख्याल पहली बारी इस जोश न इस रूप में उन्होंने कीर्तन सुनिया ढाडी वाला सुनिया ने
सो बड़ी खुशी की गल है, कोई गल नहीं, ये एक चीज अस सीखने पे सूँ भूल चुके माफ करनी, नैक्सट टाइम अस जरूर असं ऐसा तरीका बनावे कि पहलो संगत सारी जुड़ी रहे, उस तो बाद फिर जरा जो मेला है वो करे प्रोग्राम वो सारा करे। सो साढ़े कोई कमियां रह गए माफ करना, पर फिर भी असं धन्यवाद करने फिर भी अपने कोई कमी नहीं छी, बहुत सुनी का प्यार मैं थोड़ा बहुत सरवण किया है वो दिन नहीं कर रहे थे भोग पा दो, पर मैं पता समा भी देखना पैदा माफ करना। सो हूँ ज्यादा समय निर्दास बेनती कर रहा है कि अद्धे घंटे 45 मिनट वाद तो वाद जे बीबी जसदीप कौर जी है जी थैंक यू जी फिर तेरे नाल संगतान नहान करो, फिर दास बेनती करते संगत जो बाहर आवाज जाती भी वो दीवान जान के हाजिर करो ते कीर्तन का आनंद मानो जी। ऐसी फिलहाल माफनी, वाहेगुरु जी का खालसा वाहेगुरु जी की फतेह। Thank you.
ਸਾਰੀ ਸਾਧ ਸੰਗਤ ਜੀ ਗਾਜ ਵਾਜ ਕੇ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏਕ ਓਂਕਾਰ ਸਤਨਾ ਕਰਤਾ ਪੁਰਖ ਨਿਰਭਉ ਨਿਰਵੈਰ काल मूरत चुनी सैभं गुर प्रसाद जप आद सच जुगाद सच है भी सच नानक हो नानक हो।
वाह वाह गोविंद सिंह आपे गुरु चेला, वाह वाह गोविंद सिंह आपे गुरु चेला, वाह वाह गोविंद सिंह सच्चे तक तर चाया सत संगत मेला, हर सच्चे तक तर चाया सत संगत मेला, वाह वाह गोविंद सिंह आपे गुरु चेला, गोविंद सिंह आपे गुरु चेला, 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 वाह वाह गोविंद सिंह।